तेग बहादुर चंद, दसवें गोबिंद सिंह गोर, नमो चरण अरबिंद। जिसमह अमृत ज्ञान है, माणक भगत बैराग। श्री गुरु ग्रंथ साहिब उदद, बंदों कर अनुराग। एकंकारा सतगुरु, तेह प्रसाद सच होए। वाहिगुरु जी की फतेह, बिघ्न विनाशन सोए। एकंकारा सतगुरु, तेह प्रसाद सच होए। वाहे गुरु जी की फतेह, बिघ्न विनाशन सोए। सतनाम श्री वाहिगुरु साहिब जी। दोहरा ले गमन्यो पेख पंथ को, होवत हृदय आनंद। गावत सतगुर के शब्द, उमगे प्रेम बिलंद। ले गमन्यो पेख पंथ को। सतगुरु गरीब नवाज, दीन दुनिया दे मालक, चवर छत्र तखत दे मालक, समर्थ गुरु, परतख गुरु, दीन दयाल कृपाल, अंतरयामी पूर्ण पार ब्रह्म परमेश्वर, वाहिगुरु अकाल पुरख जी दा सरगुण स्वरूप, दासां गरीबां सिखां सेवकां साढ़े सारिया दे उत्ते कृपा करन वाले, दया करन वाले, रहमतां बख्शिशां करन वाले सतगुरु गरीब नवाज अंतरजामी, धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। बड़े ही प्यार नाल सारी संगत दोवें हाथ जोड़ो, गज के कहो जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। सतगुरु जी की पवित्र पावन हाजरी विखे सुभाए मान गुरु जी की प्यारी साजी नवाजी संगत जी, आप जी बड़े प्यार दे नाल सतगुरु जी दे चरणां दे विच जुड़ के बैठे हुए हो। भाई बलराज सिंह जी दे रागी जत्थे ने आप जी नूं सतगुरु जी दी महिमा, गुरु जी दी सिफत, गुरु जी दी वडियाई दे विच कीर्तन सरवण कराया। पंज प्याले पंज पीर, छठम पीर बैठा गुर भारी भारी। अर्जन काया पलट कै मूरत, हर गोबिंद सवारी। चले पीढ़ी सोढ़ियां, रूप दिखावन वारो वारी। दल भंजन गुर सूरमा, बड़ जोधा बहु पर उपकारी। ए शब्द आप जी नूं सरवण कराया, प्यार नाल सारी संगत मनोबिरतियां नूं एकागर करके दोवें हथ जोड़ के गज के फतेह बुलाओ जी। वाहिगुरु जी का खालसा, वाहिगुरु जी की फतेह। लड़ीवार कथा गुरु हरगोबिंद साहब जी दी आप जी बड़े प्यार दे नाल सरवण कर रहे हो। कल आप जी ने प्रसंग सरवण कीता, दूजा घोड़ा गुलबाग, किवें बाबा जी बाबा बिधी चंद साहब जी बहुती ज़्यादा सियाणप दे नाल वह घोड़ा लैके आए जी। सवेरे एक माता जी मैनू कहन लगे, सीधे जे बोलां विच उन्होंने गल की, रोज़ कथा सुनदे आके सवेर नूं भी हाजरी भरदे आ, ते सवेरे मैनू कहन लगे भी बाबा बिधी चंद ते बहुते ही चलाक ने, कहिंदे बहुते ही चलाक ने। कारण जिस तरीके दे नाल बाबा जी ने सारा कार्ज कीता वो बाबा बिधी चंद जी कर सकदे आ जी, कोई दूजा नहीं कर सकता। जे मैं तुहानू कल वाली कथा सुनाउण लगा बड़ा समा लग जाएगा जी, ज़्यादा समा लग जाएगा। अज वाला प्रसंग भी थोड़ा लंबा, ते कथा दे तो संपूर्णता तो बाद अरदास भी करनी है, ते खुले कड़ाह प्रसाद दे गफ्फे भी वरतने हैं जी। जिहड़ा कड़ाह प्रसाद है ना जी, गुरु घर दे विच इको एक है जिहड़ा प्रवाणित प्रसाद है जी। दूजा जिन्नियां मठियाईयां आपां छकदे हाँ, सब तो उत्तम मठियाई जिहड़ी है वह कड़ाह प्रसाद है जी।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੀਰ ਦਸਤਗੀਰ ਦੇ ਪੁੱਤਰ ਨੂੰ ਨਾਲ ਲਿਜਾ ਕੇ ਸੱਚਖੰਡ ਦੇ ਦਰਸ਼ਨ ਕਰਾਏ ਅਤੇ ਸੱਚਖੰਡ ਦੇ ਵਿੱਚ ਵੀ ਕੜਾ ਪ੍ਰਸ਼ਾਦ ਦੀ ਦੇਗ ਵਰਤ ਰਹੀ ਸੀਗੀ ਜੀ। ਇਸ ਕਰਕੇ ਸਾਨੂੰ ਬਹੁਤਿਆਂ ਨੂੰ ਨਾ ਪਤਾ ਹੋਣ ਕਰਕੇ ਆਪਾਂ ਕੜਾ ਪ੍ਰਸ਼ਾਦ ਦਾ ਸਤਿਕਾਰ ਨਹੀਂ ਕਰਦੇ, ਕੜਾ ਪ੍ਰਸ਼ਾਦ ਦੀ ਇੱਜ਼ਤ ਨਹੀਂ ਕਰਦੇ। ਮਰਿਆਦਾ ਦੇ ਨਾਲ ਕੜਾ ਪ੍ਰਸ਼ਾਦ ਬਣਿਆ ਹੋਵੇ ਅਤੇ ਉਹਦੇ ਉੱਤੇ ਪੜ੍ਹੀ ਜਾਵੇ ਗੁਰੂ ਜੀ ਦੀ ਅੰਮ੍ਰਿਤਮਈ ਬਾਣੀ, ਕੜਾ ਪ੍ਰਸ਼ਾਦ ਬੰਦੇ ਦੇ ਕਈ ਦੁੱਖ ਰੋਗ ਕੱਟ ਦਿੰਦਾ ਹੈ ਜੀ, ਕਈ ਦੁੱਖ ਰੋਗ ਕੱਟ ਦਿੰਦਾ। ਇੱਥੇ ਮਲਹੋਤਰਾ ਜੀ ਇੱਕ ਡਾਕਟਰ ਨੇ ਅਤੇ ਬੜੇ ਸ਼ੂਗਰ ਦੇ ਸਪੈਸ਼ਲਿਸਟ ਨੇ, ਆਪਣੇ ਮੈਨੇਜਰ ਸਾਹਿਬ ਸਰਦਾਰ ਦਲਬੀਰ ਸਿੰਘ ਜੀ ਸਰੀਰ ਤੇ ਅੱਗ ਗਏ ਹੈ, ਉਹ ਮੈਨੂੰ ਉਹਨਾਂ ਦੀ ਗੱਲ ਸੁਣਾਉਂਦੇ ਹੁੰਦੇ ਸੀਗੇ ਵੀ ਉਹਨਾਂ ਨੇ ਇਹ ਸ਼ੂਗਰ ਵਾਲਿਆਂ ਨੂੰ ਵੀ ਕਹਿੰਦੇ ਹੁੰਦੇ ਸੀਗੇ ਕਿ ਤੁਹਾਨੂੰ ਮੈਂ ਕੜਾਹ ਪ੍ਰਸ਼ਾਦ ਛਕਣ ਤੋਂ ਨਹੀਂ ਮਨ੍ਹਾ ਕਰਦਾ, ਉਹ ਗੁਰੂ ਦਾ ਪ੍ਰਸ਼ਾਦ ਹੈ, ਕੜਾਹ ਪ੍ਰਸ਼ਾਦ ਛਕਣ ਤੋਂ ਨਹੀਂ ਮੈਂ ਤੁਹਾਨੂੰ ਮਨ੍ਹਾ ਕਰਦਾ ਜੀ। ਇਸ ਕਰਕੇ ਨਾਲੇ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਵੀ ਵਰਤਣਗੇ। ਹੁਣ ਆਪਾਂ ਮਹਾਰਾਜ ਜੀ ਦੀ ਕਥਾ ਵਿੱਚ ਸੁਰਤੀਆਂ ਜੋੜੀਏ। ਬਾਬਾ ਵਿਧੀ ਚੰਦ ਜੀ ਸਾਰਿਆਂ ਨੂੰ ਅੰਦਰ ਡੱਕ ਕੇ, ਕਿਵੇਂ ਸਾਰਿਆਂ ਦੀਆਂ ਚਾਬੀਆਂ ਹੱਥਾਂ ਵਿੱਚ ਲੈ ਕੇ ਉਹ ਚਾਬੀਆਂ ਦਰਿਆ ਵਿੱਚ ਸੁੱਟ ਦਿੰਦੇ ਹੈ, ਕਿਵੇਂ ਸਾਰਿਆਂ ਨੂੰ ਦੱਸ ਕੇ ਆਉਂਦੇ ਹੈ ਵੀ ਪਹਿਲਾ ਘੋੜਾ ਵੀ ਮੈਂ ਹੀ ਖੜਿਆ ਅਤੇ ਦੂਜਾ ਵੀ ਮੈਂ ਹੀ ਲੈ ਕੇ ਚੱਲਣਾ ਹੈ, ਮੇਰੇ ਗੁਰੂ ਦਾ ਨਾਮ ਹੈ ਗੁਰੂ ਹਰਗੋਬਿੰਦ ਸਾਹਿਬ। ਅਤੇ ਸੁਣ ਲਓ, ਪਹਿਲਾ ਘੋੜਾ ਭਾਈ ਰੂਪੇ ਦੀ ਧਰਤੀ 'ਤੇ ਖਲੋਤਾ ਅਤੇ ਦੂਜਾ ਵੀ ਉੱਥੇ ਚੱਲਾ ਜੇ, ਹੈ ਜ਼ੋਰ ਅਤੇ ਮੈਨੂੰ ਰੋਕ ਕੇ ਵਿਖਾ। ਉਹ ਬਾਦਸ਼ਾਹ ਬਥੇਰੀਆਂ ਗਾਲਾਂ ਕੱਢੇ, ਬਾਦਸ਼ਾਹ ਬਥੇਰਾ ਦਰੋਗੇ ਨੂੰ ਆਖੇ ਵੀ ਫੌਜ ਭੇਜ, ਅਤੇ ਦਰੋਗਾ ਆਖੇ ਵੀ ਅਸੀਂ ਤਾਂ ਸਾਰੇ ਡੱਕੇ ਪਏ ਹਾਂ, ਅਸੀਂ ਫੌਜ ਕਿੱਥੋਂ ਭੇਜੀਏ। ਬਾਬਾ ਵਿਧੀ ਚੰਦ ਜੀ ਨੇ ਕਿਹਾ ਵੀ ਪਹਿਲਾ ਘੋੜਾ ਮੈਂ ਕਿਲੇ ਦੀ ਕੰਧ ਟਪਾ ਕੇ ਖੜਿਆ ਸੀ ਅਤੇ ਦੂਜਾ ਵੀ ਐਵੇਂ ਖੜਨ ਲੱਗਾ, ਹੀ ਵੇਖ ਲੈ, ਤੈਨੂੰ ਕੋਈ ਭੁਲੇਖਾ ਨਾ ਰਹਿ ਜੇ। ਦੂਜੀ ਗੱਲ, 4 ਲੱਖ ਰੁਪਈਆ ਤੂੰ ਮੈਨੂੰ ਕਿਹਾ ਸੀ ਦਿਆਂਗਾ ਲਿਖ ਕੇ, ਜੇ ਤੂੰ ਇਹ ਦੱਸੇਗਾ, ਭਾਵ ਜੇ ਮੈਂ ਇਹ ਦੱਸਾਂਗਾ ਕਿ ਘੋੜਾ ਕਿੱਥੇ ਹੈ, ਘੋੜਾ ਭਾਈ ਰੂਪੇ ਨਗਰ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਹੀ, 4 ਲੱਖ ਰੁਪਈਆ ਤਾਂ ਇਹ ਮੈਂ ਤੇਰੇ ਕੋਲੋਂ ਲੈਣਾ, 1.25 ਲੱਖ ਰੁਪਈਆ ਤੂੰ ਕਿਹਾ ਸੀ ਵੀ ਜੇ ਤੂੰ ਨਾਮ ਦੱਸੇਗਾ ਨਾ ਵੀ ਜਿਹਨੇ ਘੋੜਾ ਖੜਿਆ, ਅਤੇ ਜੇ ਤੂੰ ਚੋਰ ਦਾ ਨਾਮ ਦੱਸੇਗਾ ਤਾਂ 1.25 ਲੱਖ ਦਿਆਂਗਾ, ਅਤੇ ਚੋਰ ਦਾ ਨਾਮ ਹੀ ਵਿਧੀ ਚੰਦ ਹੈ, ਅਤੇ ਉਹ ਹੀ ਮੈਂ 1.25 ਲੱਖ ਰੁਪਈਆ ਹੁਣ ਮੈਂ ਤੇਰੇ ਕੋਲ ਲੈਣਾ ਹੀ, 5.25 ਲੱਖ ਰੁਪਈਆ ਮੈਂ ਤੇਰੇ ਕੋਲੋਂ ਲੈਣਾ, ਅਤੇ ਦੋਵੇਂ ਘੋੜੇ ਅਤੇ ਇਹਨਾਂ ਦੀਆਂ ਕਾਠੀਆਂ ਸਭ ਕੁਝ ਪਾ ਕੇ ਵੀ 1.25 ਲੱਖ ਰੁਪਈਆ ਨਹੀਂ ਉਹ ਬਣਦਾ, ਅਤੇ ਹੁਣ ਮੈਂ ਚੱਲਣਾ ਹੈ। 5 ਕੁ ਲੱਖ ਰੁਪਈਆ ਆਪਣਾ ਬਣਦਾ ਸੀ, ਘੋੜਿਆਂ ਦਾ ਮੁੱਲ ਮੈਂ ਤਾਰ ਦਿੱਤਾ ਤੈਨੂੰ, ਕਹਿੰਦੇ 5.25 ਮੈਂ ਤੇਰੇ ਕੋਲ ਲੈਣਾ, ਤੂੰ ਅਜੇ ਵੀ ਮੇਰਾ ਕਰਜ਼ਾਈ ਹੈ, ਤੂੰ ਮੈਨੂੰ ਅਜੇ ਪੈਸੇ ਦੇਣੇ ਹੈ, ਅਤੇ ਜਿਹੜੇ ਪੈਸੇ ਦੇਣੇ ਮੈਨੂੰ ਪਿੱਛੇ ਆ ਕੇ ਪੈਸੇ ਵਾਪਸ ਦੇਣੇ ਹੀ ਸਾਰੇ। ਵੇਖੋ ਕਮਾਲ ਦੀ ਗੱਲ, ਕੋਈ ਹੱਥੋਂ ਪੈਸਾ ਨਹੀਂ ਬਾਬਾ ਜੀ ਨੇ ਦਿੱਤਾ, ਘੋੜੇ ਵੀ ਖਰੀਦ ਲਏ ਜੀ, ਇਹਨੂੰ ਕਹਿੰਦੇ ਸਿਆਣਪ ਜੀ, ਹੱਥੋਂ ਪੈਸਾ ਕੋਈ ਨਹੀਂ ਦਿੱਤਾ, ਘੋੜੇ ਵੀ ਖਰੀਦ ਲਏ, ਫਿਰ ਬਾਦਸ਼ਾਹ ਨੂੰ ਹੀ ਕਰਜ਼ਾਈ ਕਰਤਾ। ਅਤੇ ਬਾਬਾ ਵਿਧੀ ਚੰਦ ਕਹਿੰਦੇ ਜੇ ਮੇਰੇ ਪੈਸੇ ਨਾ ਦਿੱਤੇ ਦਰਗਾਹ ਵਿੱਚ ਲੇਖਾ ਲਵਾਂਗਾ ਤੇਰੇ ਕੋਲੋਂ ਜੀ। ਸੋ ਉਹ ਬਥੇਰੀਆਂ ਦਵਾਈਆਂ ਪਾਵੇ ਬਾਦਸ਼ਾਹ, ਪਰ ਸਾਰੇ ਸਿਪਾਹੀ ਤੇ ਅੰਦਰ ਡੱਕੇ ਪਏ ਸੀਗੇ ਜੀ, ਕੋਈ ਨਹੀਂ ਫੜ ਸਕਿਆ। ਉੱਧਰੋਂ ਬਾਬਾ ਵਿਧੀ ਚੰਦ ਸਾਹਿਬ ਦੂਜੇ ਘੋੜੇ ਨੂੰ ਟਪਾਈ ਕੰਧ, ਅਤੇ ਘੋੜਾ ਗਿਆ ਦਰਿਆ ਦੇ ਵਿੱਚ ਜੀ, ਰਾਵੀ ਦਰਿਆ ਸੀਗਾ, ਉਹਦੇ ਵਿੱਚ ਘੋੜਾ ਡਿੱਗ ਪਿਆ। ਅਤੇ ਬਾਬਾ ਵਿਧੀ ਚੰਦ ਜੀ ਟ੍ਰੇਨਡ ਬਹੁਤ ਸਨ ਜੀ, ਗੱਡੀ ਚਲਾਉਣ ਵਾਲਾ ਟ੍ਰੇਨਡ ਹੋਵੇ ਨਾ ਉਹ ਔਖੇ ਰਾਹ ਤੋਂ ਵੀ ਗੱਡੀ ਕੱਢ ਲੈਂਦਾ ਜੀ। ਹਾਂਜੀ, ਉਹ ਪਹਾੜੀ ਇਲਾਕਿਆਂ ਵਿੱਚ ਹਰ ਇੱਕ ਨੂੰ ਗੱਡੀ ਨਹੀਂ ਫੜਾਉਂਦੇ ਜੀ, ਟ੍ਰੇਨਡ ਬੰਦੇ ਨੂੰ ਗੱਡੀ ਫੜਾਉਂਦੇ। ਕਿਉਂ ਫੜਾਉਂਦੇ ਜੀ? ਕਿਉਂਕਿ ਉਹ ਟ੍ਰੇਨਡ ਹੈਗਾ ਜੀ, ਆਮ ਬੰਦਾ ਗੱਡੀ ਖੱਡ 'ਚ ਸੁੱਟ ਦੇਗਾ ਜੀ। ਬਾਬਾ ਜੀ ਟ੍ਰੇਨਡ ਬਹੁਤ ਸੀਗੇ, ਬਹੁਤ ਉੱਚਾ ਕਿਲਾ ਜੀ, ਬੜੀ ਉੱਚੀ ਕੰਧ, ਅਤੇ ਘੋੜਾ ਹੇਠਾਂ ਛਾਲ ਮਾਰ ਕੇ ਦਰਿਆ 'ਚ ਡਿੱਗਦਾ, ਪਰ ਬਾਬਾ ਵਿਧੀ ਚੰਦ ਜੀ ਦਾ ਬੈਲੈਂਸ ਉਸੇ ਤਰ੍ਹਾਂ ਹੈਗਾ ਜੀ, ਕਿੰਨੇ ਵੱਡੇ ਘੋੜ ਸਵਾਰ ਹੋਣਗੇ ਜੀ। ਹਾਂਜੀ, ਅਤੇ ਹੁਣ ਵਾਲੇ ਹਾਂ ਸਾਡਿਆਂ ਨੂੰ ਇੰਨਾ ਹੀ ਨਹੀਂ ਪਤਾ ਵੀ ਘੋੜੇ 'ਤੇ ਬੈਠੀ ਦਾ ਕਿਵੇਂ ਹੈ ਜੀ, ਘੋੜੇ 'ਤੇ ਬੈਠਣਾ ਕਿਵੇਂ ਹੈ ਨਹੀਂ ਪਤਾ ਲੱਗਦਾ ਜੀ। ਤੁਸੀਂ ਵੇਖ ਲਓ, ਜਿਹੜੇ ਸਾਡੇ ਵੀਰ ਤੁਰੇ ਫਿਰਦੇ ਇਹਨਾਂ ਨੂੰ ਪੁੱਛੋ ਵੀ ਘੋੜੇ 'ਤੇ ਬਹਿਣਾ ਕਿਵੇਂ ਹੈ, ਨਹੀਂ ਮਰਿਆਦਾ ਦਾ ਪਤਾ ਲੱਗੇਗਾ। ਜਦੋਂ ਘੋੜੇ 'ਤੇ ਬਹਿਣਾ ਪਹਿਲਾਂ ਉਹਦੇ ਪੌੜਾਂ ਨੂੰ ਮੱਥਾ ਟੇਕਣਾ ਹੈ ਜੀ,
ਇਹ ਮਰਿਆਦਾ ਤੁਸੀਂ ਵੇਖ ਲਓ ਬਾਬਾ ਵਿਧੀ ਚੰਦ ਜੀ ਨੇ ਦੋਵਾਂ ਘੋੜਿਆਂ ਨੂੰ ਮੱਥਾ ਟੇਕ ਕੇ ਬੈਠੇ ਜੀ ਦੋਵਾਂ ਘੋੜਿਆਂ 'ਤੇ ਜੀ ਸਵਾਰੀ ਹੈ ਉਹਦਾ ਸਤਿਕਾਰ ਹੈ। ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਘੋੜੇ ਦਾ ਜ਼ਿਕਰ ਕੀਤਾ ਜੀ ਜਿਹੇ ਪ੍ਰਸਾਦ ਅਸਵ ਹਸਤ ਅਸਵਾਰੀ। ਅਸਵ ਕਿਹਨੂੰ ਕਹਿੰਦੇ ਆ? ਘੋੜੇ ਨੂੰ ਕਹਿੰਦੇ ਆ ਜੀ, ਅਤੇ ਘੋੜੇ ਦੇ ਪੁੱਤ ਨੂੰ ਹਾਂਜੀ ਉਹਨੂੰ ਕਹਿੰਦੇ ਅਸ਼ਵਨੀ ਕੁਮਾਰ। ਨਿਹੰਗ ਸਿੰਘ ਨੂੰ ਅਸ਼ਵਨੀ ਕੁਮਾਰ ਕਹਿੰਦੇ ਆ। ਜਿਹੇ ਪ੍ਰਸਾਦ ਅਸਵ ਹਸਤ ਅਸਵਾਰੀ ਤਿਸ ਪ੍ਰਭ ਕੋ ਕਬਹੂ ਨਾ ਬਿਸਾਰੀ। ਉਹ ਮਹਾਰਾਜ ਕਹਿੰਦੇ ਉਹ ਬੰਦਿਆ ਜਿਹਦੀ ਕਿਰਪਾ ਦੇ ਨਾਲ ਤੇਰੇ ਕੋਲ ਘੋੜੇ ਹੈ ਤੇਰੇ ਕੋਲ ਹਾਥੀ ਹੈ ਉਸ ਰੱਬ ਨੂੰ ਸਦਾ ਹੀ ਚੇਤੇ ਕਰਿਆ ਕਰ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਖੈਰ ਰਹੋ ਵਿਚਾਰ, ਪ੍ਰਸੰਗ ਬੜਾ ਲੰਬਾ ਹੈ ਅਤੇ ਆਪਾਂ ਕਥਾ ਤੋਂ ਬਾਅਦ ਅਰਦਾਸ ਬੇਨਤੀ ਵੀ ਕਰਨੀ ਹੈ ਅਤੇ ਇਸ ਕਰਕੇ ਬਾਬਾ ਜੀ ਨੇ ਘੋੜੇ ਨੂੰ ਮਰਵਾਈ ਛਾਲ। ਘੋੜਾ ਇੱਕ ਵਾਰੀ ਤਾਂ ਬਾਬਾ ਜੀ ਦੇ ਸਮੇਤ ਡੁੱਬਿਆ, ਫਿਰ ਉਹ ਤਾਂ ਹੋਇਆ ਜੀ ਅਤੇ ਉਹ ਫਿਰ ਜਿਹੜੇ ਗੋਡਿਆਂ ਤੱਕ ਘੋੜਾ ਜਿਹੜਾ ਸੀ ਨਾ ਜੀ ਉਹ ਪਾਣੀ 'ਚ ਰਹਿੰਦਾ ਸੀ, ਬਾਕੀ ਤਰਦਾ ਸੀਗਾ ਜੀ। ਬਾਬਾ ਜੀ ਪਾਰ ਹੋਏ ਦਰਿਆ ਤੋਂ ਅੱਗੋਂ ਹੁਣ ਲੇ ਗਮਨਿਓ ਪਿਖ ਪੰਥ ਕੋ ਹੋਵਤ ਰਿਦਾ ਆਨੰਦ। ਬਾਬਾ ਜੀ ਬੜੇ ਆਨੰਦ 'ਚ ਜੀ, ਕਿਉਂ? ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੀ ਡਿਊਟੀ ਲਾਈ ਉਹ ਕੰਮ ਹੋ ਗਿਆ ਜੀ, ਸੇਵਾ ਪੂਰੀ ਹੋ ਗਈ। ਜ਼ਿੰਮੇਵਾਰ ਬੰਦੇ ਦੀ ਡਿਊਟੀ ਪੂਰੀ ਹੋਵੇ ਉਹ ਬਹੁਤ ਖੁਸ਼ ਹੋਏਗਾ ਜੀ। ਬਾਬਾ ਜੀ ਬੜੇ ਖੁਸ਼। ਗਾਵਤ ਸਤਿਗੁਰ ਕੇ ਸ਼ਬਦ ਉਮਗੇ ਪ੍ਰੇਮ ਬਿਲੰਦ, ਅਤੇ ਰਸਤੇ ਵਿੱਚ ਗੁਰੂ ਜੀ ਦੇ ਸ਼ਬਦ ਉੱਚੀ ਉੱਚੀ ਪੜ੍ਹਦੇ ਹੋਏ ਆ ਰਹੇ ਜੀ। ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠਤਾਵੈ, ਸੇਵਕ ਕਉ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਇਹ ਸ਼ਬਦ ਉੱਚੀ ਉੱਚੀ ਪੜ੍ਹਦੇ ਹੋਏ ਬਾਬਾ ਜੀ ਬਾਬਾ ਵਿਧੀ ਚੰਦ ਸਾਹਿਬ ਜੀ ਆ ਰਹੇ ਹੈ। ਹੁਣ ਅੱਗੋਂ ਆਪਾਂ ਕਥਾ ਸੁਣੀਏ, ਪਿਆਰ ਨਾਲ ਗੱਜ ਕੇ ਕਹੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। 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 ਸਭ ਸਿੱਖ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਾਂਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ ਇਤਿਆਦਿਕ ਗੁਰ ਸ਼ਬਦਨ ਗਾਵੈ, ਉੱਚੀ ਧੁਨੀ ਪ੍ਰੇਮ ਉਮਗਾਵੈ। ਇਸ ਤਰੀਕੇ ਦੇ ਨਾਲ ਬਾਬਾ ਜੀ ਕਈ ਸ਼ਬਦ ਪੜ੍ਹਨ ਦੇ ਜੀ। ਗੁਰਸਿੱਖਾਂ ਨੂੰ ਗੁਰਬਾਣੀ ਕੰਠ ਸੀਗੀ ਜੀ, ਬਾਬਾ ਵਿਧੀ ਚੰਦ ਸ਼ਬਦ ਪੜ੍ਹਨ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਸ਼ਬਦ ਪੜ੍ਹਦੇ ਹੋਏ ਉੱਚੀ ਉੱਚੀ ਸ਼ਬਦ ਪੜ੍ਹਨ, ਪਿਆਰ ਨਾਲ ਸ਼ਬਦ ਪੜ੍ਹਨ। ਜਦੋਂ ਕੋਈ ਕਲਾ ਵਰਤੇ ਨਾ ਜੀ ਫਿਰ ਅੰਦਰ ਪਿਆਰ ਉਪਜਦਾ ਜੀ, ਆਪੇ ਹੀ ਉਪਜਦਾ ਜੀ, ਫਿਰ ਬੰਦਾ ਪਿਆਰ ਨਾਲ ਗਾਉਂਦਾ ਜੀ। ਹਾਂਜੀ, ਗ੍ਰਾਮ ਨਗਰ ਜੋ ਮਗ ਮਹਿ ਆਵੇ, ਰਸਤੇ 'ਚ ਕਈ ਪਿੰਡ ਆਏ ਕਈ ਸ਼ਹਿਰ ਆਏ ਜੀ। ਹਾਂਜੀ, ਵਹਿਰ ਵਹਿਰ ਬਿਨ ਤਰਾਸ ਸਧਾਵੇ, ਬਿਨਾਂ ਕਿਸੇ ਦੇ ਡਰ ਤੋਂ। ਬਾਬਾ ਵਿਧੀ ਚੰਦ ਸਾਹਿਬ ਜੀ ਨਗਰ ਦੇ ਬਾਹਰ ਬਾਹਰ ਹੀ ਜਾਂਦੇ ਜੀ, ਬਾਰ ਬਾਰ ਕਿਸੇ ਨਗਰ 'ਚ ਨਹੀਂ ਦਾਖਲ ਹੋਏ ਜੀ। ਹਾਂਜੀ, ਧੀਰਜ ਦੇਤ ਚਲਾਵਤ ਘੋੜਾ, ਘੋੜਿਆਂ ਨੂੰ ਬੜੀ ਧੀਰਜ ਦੇ ਨਾਲ ਚਲਾਉਂਦੇ, ਉਹਨੂੰ ਦਿਲਾਸਾ ਦਿੰਦੇ ਵੀ ਚਿੰਤਾ ਨਾ ਕਰ, ਤੈਨੂੰ ਤੇਰੇ ਗੁਰੂ ਕੋਲ ਵੀ ਲੈ ਜਾਣਾ ਤੇ ਤੇਰੇ ਸਾਥੀ ਕੋਲ ਵੀ ਲੈ ਜਾਣਾ ਮੈਂ। ਹਾਂਜੀ, ਜਿਸ ਤੇ ਸ਼ਰਮਤ ਹੋਹੈ ਤਨ ਥੋਰਾ, ਤੇ ਬੜੇ ਧੀਰਜ ਨਾਲ ਚਲਾਉਂਦੇ ਵੀ ਘੋੜਾ ਥੱਕ ਵੀ ਨਾ ਜਾਵੇ ਜੀ, ਬਹੁਤ ਦੂਰ ਜਾਣਾ ਜੀ। ਹਾਂਜੀ, ਮਜਲ ਪ੍ਰਥਮ ਕੀ ਚਲਨ ਵਿਸਾਲਾ, ਰਹਿਓ ਬੰਦ ਹੈ ਭੈ ਬਹੁ ਕਾਲਾ, ਤੇ ਪਹਿਲੀ ਵਾਰੀ ਲੰਮੀ ਮੰਜ਼ਿਲ ਇਹਨੇ ਤੈਅ ਕਰਨੀ ਸੀ ਇੰਨੀ ਜੀ ਇਸ ਘੋੜੇ ਨੇ, ਇਸ ਕਰਕੇ ਬੜੇ ਧਿਆਨ ਦੇ ਨਾਲ ਉਸ ਘੋੜੇ ਨੂੰ ਡਾ ਕੇ ਹੀ ਲੈ ਕੇ ਆ ਰਹੇ ਬਾਬਾ ਜੀ। ਹਾਂਜੀ, ਮਹਾਂ ਚਤੁਰ ਸ਼ੁਭ ਬੁੱਧ ਉਪਜਾਵਤ, ਬੜੇ ਚਤੁਰ ਬੜੇ ਸਿਆਣੇ ਬੜੀ ਉੱਚੀ ਬੁੱਧੀ ਸੁੱਚੀ ਵਾਲੇ ਬਾਬਾ ਜੀ ਬਾਬਾ ਵਿਧੀ ਚੰਦ ਸਾਹਿਬ ਜੀ। ਆਛੀ ਰੀਤ ਚੱਲਿਓ ਮਗ ਜਾਵਤ, ਤੇ ਬੜੀ ਚੰਗੀ ਰੀਤੀ ਦੇ ਅਨੁਸਾਰ ਚੱਲ ਰਹੇ ਜੀ, ਤੇ ਘੋੜਾ ਵੀ ਬੜਾ ਸਿਆਣਾ ਜੀ, ਉਹ ਵੀ ਇਸ ਤਰੀਕੇ ਨਾਲ ਲੈ ਕੇ ਜਾ ਰਿਹਾ, ਕੋਈ ਟੋਇਆ ਟਿੱਬਾ ਮਹਿਸੂਸ ਹੀ ਨਹੀਂ ਹੋਣ ਦਿੰਦਾ ਬਾਬਾ ਵਿਧੀ ਚੰਦ ਜੀ ਨੂੰ ਜੀ। ਹਾਂਜੀ, ਸਰਿਤਾ ਜੁਗਲ ਏਕ ਥਲ ਬਹਿ, ਅਤੇ ਰਸਤੇ ਵਿੱਚ ਦੋ ਨਹਿਰਾਂ ਇਕੱਠੀਆਂ ਵਗਦੀਆਂ ਸੀਗੀਆਂ ਜੀ। ਹਾਂਜੀ, ਪਹੁੰਚਿਓ ਤਹਾਂ ਨੀਰ ਬੜ ਅਹੈ, ਉੱਥੇ ਪਾਣੀ ਬਹੁਤ ਡੂੰਘਾ ਸੀਗਾ ਅਤੇ ਫਿਰ ਨਹਿਰਾਂ ਦੇ ਵਿੱਚੋਂ ਪਾਉਣਾ, ਪੁੱਲ ਤਾਂ ਬਣਿਆ ਨਹੀਂ ਸੀਗਾ, ਇਸੇ ਤਰ੍ਹਾਂ ਨਹਿਰਾਂ ਦੇ ਵਿੱਚੋਂ ਲੰਘਣਾ, ਦਰਿਆਵਾਂ ਵਿੱਚੋਂ ਲੰਘਣਾ ਸੀਗਾ।
लख शुभ घाट उतरियो घोरा चरणन को जानू लग थोरा। क्योंकि बाबा जी पहला भी नंगे दी इस रस्त्यो, पहला घोड़ा भी खड़िया दिल बाग, इस करके बाबा जी नूं पता है भी कित्थे पानी घट है ते कित्थे ज्यादा है, उस हिसाब दे नाल पानी विच घोड़ा पाया। चलियो जात बिन बै बुद्धवान, दरिया पार कीते, फिर बड़ी बुद्धि दे नाल बड़ी सियाणप दे नाल बाबा विधि चंद जी घोड़े नूं भजा के लैके जा रहे ते सोने दी काठी दे उत्ते बैठे जी। बाबा जी सोने दी काठी बनी जी, उन्हां उस जमाने विच 1,25,00,000 रुपये दी काठी बनी जी। ओ आसमान में है जथा विमान, पीठ तुरंगम को आनंद, मानो सुर्ग सुख लहियो बिलंद। ओ एंज फिर घोड़ा उड़दा ही जिवे कोई आसमानी विमान नहीं जाता जी, जिवें जहाज जाता जी उवें जाता जी। ते बाबा विधि चंद जी घोड़े की सवारी का आनंद लैन दे जिवें स्वर्गां का आनंद हुंदा जी। सीधी जी गल हैगी जी, चंगी महंगी गड्डी च बहण का आनंद वखरा जी, तो बिना एसी वाली गड्डी च बहण का आनंद वखरा जी। हाँ जी ऐ बाबा जी आनंद लैन जी उहदा। हाँ जी बिना डोल बलते कल चाले, थोड़े काल भयान विसाले, थोड़े समय दे विच बाबा विधि चंद जी ते घोड़ा गोलबाग बहुता सफर तय कर गए जी, बहुता सफर तय कर गए। रहे हो कितक दिन जब ही आए, एक दिन रस्ते च बतीत कीता जी, एक दिन अगला लंघ गया, शामा जीआं पै गईआं ते बाबा विधि चंद साहिब जी रूपा ग्राम दृष्ट तब थाए, रूपे पिंड वाली थां ते आए, रूपा पिंड वेखिया जी जिथे पहला महाराज बैठे सीगे। हाँ जी तंबू नहीं संभू निहारे, पर बाबा जी ने वेख्या भी इत्थे ते कोई तंबू कनात लगी नहीं, क्यों महाराज ना दल बड़ा जी, फौज बड़ी है ते तंबू कनातां लगे होने चाहिए है, पर बाबा जी ने वेख्या भी कोई तंबू कनात नहीं लगी। कित गमने गुर हृदय बिचारे, बाबा जी विचार करदे भी महाराज कित्थे चले गए, गुरु साहब दियां फौजां कित्थे चले गईआं, जे महाराज इत्थे हुंदे इत्थे ते रौनकां ही बहुत होणियां सीगियां। हाँ जी कूच करियो इह थल ते कैसे, कारण कवन रहे तहन जैस तैसे। ते बाबा जी अपने मन च सोचण भी महाराज कित्थे चले गए, छड के ते मैं इत्थे गया सां, बड़ियां रौनकां हुंदियां जिथे महाराज बैठे हुंदे ते हुण इत्थे कोई नजर ही नहीं आ रहा। हाँ जी ग्राम विखे तुरन ही आयो, ते चल के रूपे पिंड दे विच आए जी बाबा विधि चंद जी। बुझन कीनो नाद दिष्टायो, एक बंदा विखिया ते बाबा विधि चंद जी ने उन्हों पुछया, तिस तब पन्यो गुरु के आगे, भाई जी सच्चे पातशाह किथे गए, गुरु हरगोबिंद साहिब महाराज किथे चले गए। उन्हें फिर सारी गल दसी भी बाबा जी गुरु हरगोबिंद साहिब जी दे अगे बिनती कीनी जोध सपागे, राए जोध ने बड़ियां बेनतियां कीतियां, बड़े तरले लए, बड़ियां मिन्तां कीतियां सी। कांगड़पुर निज घर लै गयो, ते महाराज ओदी बेनती प्रवान करके ओदे नाल कांगड़पुर चले गए, जिन्हों आपां अज दीना कांगड़ कहने आ, जिथे दसवें पातशाह ने जफरनामा लिखिया सीगा जी। कांगड़पुर गुरु हरगोबिंद साहिब राय जोध दे नाल गए है। हाँ जी इस हित डेरा गमनत भयो, ते महाराज दे नाल ही फौजां भी सारियां उस पासे चले गईयां। हाँ जी सुन प्रसन्न मन होया कर चाला, ते बाबा विधि चंद खुश हो गए ना जी, कांगड़पुर नूं तुर पए जी, भी जिधर सच्चे पातशाह उधर गुरु जी दे सिख जी। हाँ जी कहत धन गुर धन विसाला, ते बाबा विधि चंद साहब रस्ते च कह रहे अपने मन विच भी धन ने गुरु हरगोबिंद साहब, है सेवकां दियां अरदासां बेनतियां मन के जिधर सेवक कहिंदे उधर ही पहुंचदे है। हाँ जी जुग कोसन ते उत्तर चलायो, तीन को दूर सीगा जी कांगड़पुर उत्थों जी, दो को सफर कीता घोड़े ते चढ़ के, फिर बाबा विधि चंद जी घोड़े तो उतर गए जी, बड़ा वधिया काले रंग दा ऐ लिशका मारे घोड़ा जी। हाँ जी रेशम डोरन ते डोरे आयो, ते जेड़ा रेशम दियां डोरां दे नाल बज्जिया होया सीगा उस घोड़े दे उते, जग मग जीन करै जिसकेरा, ऐ बड़ी सोहनी काठी पई ते विच हीरे मोती लगे हैगे जी, ओ हीरे चमका मारदे हैगे जी। ਸਨੇ ਸਨੇ ਚੱਲ ਕਰ ਤਿਸ ਬੇਰਾ, ਇੱਕ ਕੋ ਫਿਰ ਬਾਬਾ ਜੀ ਹੌਲੀ ਹੌਲੀ ਤੁਰ ਕੇ ਗਏ ਜੀ, ਤੁਰ ਕੇ ਗਏ ਗੁਰੂ ਜੀ ਦਾ ਅਦਬ ਸਤਿਕਾਰ, ਗੱਜ ਕੇ ਆਖੋ
ਵਾਹਿਗੁਰੂ। ਗੁਰੂ ਹਰਗੋਬਿੰਦ ਸਾਹਿਬ ਕਾਂਗੜਪੁਰ ਦੇ ਵਿੱਚ ਬੈਠੇ ਆ ਅਤੇ ਬਾਬਾ ਬਿਧੀ ਚੰਦ ਜੀ ਕਾਂਗੜਪੁਰ ਦੇ ਵਿੱਚ ਘੋੜੇ 'ਤੇ ਚੜ੍ਹ ਕੇ ਨਹੀਂ ਪ੍ਰਵੇਸ਼ ਹੋਏ ਜੀ, ਇੱਕ ਕੋ ਪਹਿਲਾਂ ਹੀ ਘੋੜੇ ਤੋਂ ਉੱਤਰ ਗਏ ਜੀ। ਇਹ ਹੈ ਗੁਰੂ ਜੀ ਦਾ ਅਦਬ ਸਤਿਕਾਰ, ਸਤਿਗੁਰੂ ਜੀ ਦਾ ਸਤਿਕਾਰ, ਅਤੇ ਜਿਹੜਾ ਜਿੰਨਾ ਕਰੇਗਾ ਸਤਿਕਾਰ ਉਹਨੂੰ ਓਨੇ ਸੁੱਖ ਮਿਲਣਗੇ ਜੀ, ਉਹਨੂੰ ਓਨੀ ਵਡਿਆਈ ਮਿਲੇਗੀ ਜੀ। ਹਾਂਜੀ, ਗੁਰ ਡੇਰੇ ਕਹੋ ਜਬ ਨੇਰੇ ਆਇਓ, ਦੇਖਤ ਨਮੋ ਕੀਨ ਸਿਰ ਨਿਆਇਓ। ਤੇ ਦੂਰ ਤੰਬੂ ਲੱਗੇ ਵਿਖਣ ਲੱਗ ਪਏ ਜੀ, ਅਤੇ ਜਦੋਂ ਬਾਬਾ ਬਿਧੀ ਚੰਦ ਜੀ ਨੇ ਵੇਖਿਆ ਨਾ ਵੀ ਮੈਂ ਮਹਾਰਾਜ ਦੇ ਲਾਗੇ ਹੀ ਪਹੁੰਚ ਗਿਆ, ਮਹਾਰਾਜ ਦੇ ਤੰਬੂ ਲੱਗੇ ਵੇਖ ਰਹੇ ਹੈ, ਬਾਬਾ ਜੀ ਨੇ ਉਸੇ ਵੇਲੇ ਤੰਬੂਆਂ ਨੂੰ ਹੀ ਮੱਥਾ ਟੇਕਿਆ ਜੀ, ਕਿੰਨਾ ਸਤਿਕਾਰ ਜੀ। ਹਾਂਜੀ, ਅੱਗੇ ਲੱਗਿਓ ਦੀਵਾਨ ਮਹਾਨੂੰ, ਫਿਰ ਅੱਗੇ ਵਧੇ ਜੀ ਅਤੇ ਅੱਗੇ ਬੜੀਆਂ ਸੰਗਤਾਂ ਬੈਠੀਆਂ, ਦੀਵਾਨ ਲੱਗਾ ਜੀ। ਹਾਂਜੀ, ਰਾਗ ਰੰਗ ਕਰ ਰਹੇ ਸੁਜਾਨੂੰ, ਗੁਰੂ ਕੇ ਰਬਾਬੀ ਸਿੱਖ ਬੜੇ ਪ੍ਰੇਮ ਨਾਲ ਰਾਗਾਂ ਦੇ ਵਿੱਚ ਕੀਰਤਨ ਕਰਨ ਦੇ ਜੀ, ਸੱਚੇ ਪਾਤਸ਼ਾਹ ਨੂੰ ਸੁਣਾ ਰਹੇ ਹੈ। ਜੋਧ ਮਹੀਪ ਸਮੀਪ ਗੋਸਾਈ, ਰਾਏ ਜੋਧ ਬੜੇ ਪ੍ਰੇਮ ਨਾਲ ਸੰਗਤ ਵਿੱਚ ਨੀਵਾਂ ਹੋ ਕੇ ਬੈਠਾ ਹੈ ਜੀ। ਹਾਂਜੀ, ਸਿਮਰਤ ਸੇਵਕ ਹਾਏ ਲੈ ਆਈ, ਕੀਰਤਨ ਦਾ ਭੋਗ ਪਿਆ ਅਤੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਬੈਠੇ ਅਤੇ ਰਾਏ ਜੋਧ ਸੋਚਣ ਹੀ ਡਿਆ ਸੀਗਾ ਕਿ ਬੜੇ ਦਿਨ ਹੋ ਗਏ ਹੈ, ਬਾਬਾ ਬਿਧੀ ਚੰਦ ਜੀ ਨੂੰ ਘੋੜਾ ਲੈ ਕੇ ਆ ਜਾਣਾ ਚਾਹੀਦਾ ਜੀ, ਅਜੇ ਤੱਕ ਆਏ ਨਹੀਂ ਬਾਬਾ ਜੀ। ਰਾਏ ਜੋਧ ਸੋਚ ਹੀ ਰਿਹਾ ਜੀ। ਹਾਂਜੀ, ਇਤਨੇ ਮਹਿ ਆਵਤ ਕੋ ਹੇਰਾ, ਤੇ ਰਾਏ ਜੋਧ ਨੇ ਗੁਰੂ ਜੀ ਨਾਲ ਗੱਲ ਕੀਤੀ ਵੀ ਬਾਬਾ ਜੀ ਨਹੀਂ ਆਏ ਅਜੇ ਤੱਕ, ਬਿਧੀ ਚੰਦ ਜੀ ਨਹੀਂ ਆਏ, ਅਤੇ ਇੰਨੇ ਚਿਰ ਨੂੰ ਨਾ ਜੀ ਉਹ ਸਾਹਮਣੇ ਬਾਬਾ ਬਿਧੀ ਚੰਦ ਜੀ ਕਾਲੇ ਰੰਗ ਦਾ ਘੋੜਾ ਉੱਚਾ ਲੰਮਾ ਜਿਹਦਾ ਨਾਮ ਗੁੱਲਬਾਗ ਹੈ ਉਹਦੇ ਨਾਲ ਆ ਰਹੇ ਨੇ, ਅੱਗੇ ਨੂੰ ਆ ਰਹੇ ਨੇ ਜੀ। ਹਾਂਜੀ, ਸੰਗ ਤੁਰੰਗਮ ਚੱਪਲ ਵਡੇਰਾ, ਨਾਲ ਬਹੁਤਾ ਹੀ ਵੱਡਾ ਬਲਵਾਨ ਘੋੜਾ ਜੀ, ਵੱਡਾ ਬਲ ਵਾਲਾ ਘੋੜਾ ਜੀ। ਹਾਂਜੀ, ਉੱਠ ਦੀਵਾਨ ਤੇ ਆਗੂ ਆਏ, ਦੇਖਣ ਕੋ ਬਾਜੀ ਲਲਚਾਏ, ਗੱਜ ਕੇ ਆਖੋ। ਮਹਾਰਾਜ ਨੇ ਵੇਖਿਆ ਵੀ ਬਿਧੀ ਚੰਦ ਜੀ ਘੋੜਾ ਲੈ ਆਏ ਨੇ, ਲੈ ਆਏ ਆ, ਬਾਬਾ ਬਿਧੀ ਚੰਦ ਜੀ ਘੋੜਾ ਲੈ ਕੇ ਗੁਰੂ ਜੀ ਵੱਲ ਆ ਰਹੇ ਆ, ਅਤੇ ਸੱਚੇ ਪਾਤਸ਼ਾਹ ਤਖਤ ਤੋਂ ਉੱਠ ਖਲੋਤੇ ਜੀ, ਵੀ ਅੱਗੇ ਹੋ ਕੇ ਘੋੜਾ ਵੇਖੀਏ ਜੀ, ਵਧੀਆ ਘੋੜਾ ਹੋਵੇ, ਸੁੰਦਰ ਘੋੜਾ ਹੋਵੇ, ਅਤੇ ਸੱਜਿਆ ਧੱਜਿਆ ਹੋਵੇ ਨਾ ਜੀ, ਅਤੇ ਘੋੜਾ ਵੇਖ ਕੇ ਹੀ ਭੁੱਖ ਉਤਰਦੀ ਹੈ ਜੀ। ਪਰਮੇਸ਼ਰ ਨੇ ਸਵਾਰੀਆਂ ਬਣਾਈਆਂ ਜੀ, ਵਾ ਸਭ ਵਾਹਿਗੁਰੂ ਤੇਰੀ ਸਭ ਰਚਨਾ। ਹਾਂਜੀ, ਉਤਲਾਵਤ ਵਿਧੀਏ ਪੱਗ ਗਹੇ, ਅਤੇ ਬਾਬਾ ਬਿਧੀ ਚੰਦ ਜੀ ਨੇ ਵੇਖਿਆ ਵੀ ਸਤਿਗੁਰੂ ਜੀ ਆ ਰਹੇ ਆ, ਸਾਢੇ ਸੱਠ ਫੁੱਟ ਉੱਚਾ ਕੱਦ ਛੇਵੇਂ ਪਾਤਸ਼ਾਹ ਦਾ, ਗੱਜ ਕੇ ਆਖੋ ਵਾਹਿਗੁਰੂ। ਜਦੋਂ ਮਹਾਰਾਜ ਨੂੰ ਆਉਂਦਿਆਂ ਵੇਖਿਆ ਅਤੇ ਬਾਬਾ ਜੀ ਉਤਾਵਲੇ ਹੋ ਕੇ ਨਾ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਹੀ ਡਿੱਗ ਗਏ ਜੀ, ਮਹਾਰਾਜ ਦੇ ਦੋਵੇਂ ਚਰਨ ਫੜ ਲਏ ਜੀ ਬਾਬਾ ਬਿਧੀ ਚੰਦ ਜੀ ਨੇ। ਸੀਸ ਧਰਿਓ ਬੜ ਆਨੰਦ ਲਹੇ, ਤੇ ਫਿਰ ਕੀ ਕੀਤਾ ਜੀ, ਸਤਿਗੁਰੂ ਜੀ ਦੇ ਚਰਨਾਂ ਤੇ ਸਿਰ ਰੱਖਿਆ ਤੇ ਹਿਰਦੇ ਚ ਬਹੁਤਾ ਆਨੰਦ ਪੈਦਾ ਹੋਇਆ, ਸੁਰਤ ਕਰਕੇ ਤੁਸੀਂ ਵੀ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਸਿਰ ਰੱਖੋ, ਸਿਰ ਝੁਕਾਓ ਤੇ ਗੱਜ ਕੇ ਕਹੋ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਹਾਂਜੀ, ਪੂਜਾ ਪਕਰ ਗੁਰ ਉਰਦ ਉਠਾਇਓ, ਮਹਾਰਾਜ ਨੇ ਵੇਖਿਆ ਬਾਬਾ ਬਿਧੀ ਚੰਦ ਚਰਨਾਂ ਤੇ ਸਿਰ ਰੱਖਿਆ, ਬਾਹਾਂ ਤੋਂ ਫੜ ਕੇ ਸਤਿਗੁਰੂ ਜੀ ਨੇ ਉਠਾਇਆ ਜੀ, ਬਾਬਾ ਜੀ ਦਾ ਵੀ ਕੱਦ ਕਾਠ ਉੱਚਾ ਹੈਗਾ ਜੀ। ਹਾਂਜੀ, ਆਪਣੇ ਅੰਗ ਸੰਗ ਗੁਰ ਲਾਇਓ, ਤੇ ਕਮਾਲ ਦੀ ਗੱਲ ਹੈ, ਬਾਬਾ ਬਿਧੀ ਚੰਦ ਜੀ ਨੂੰ ਪਹਿਲੀ ਵਾਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਸੀਨੇ ਨਾਲ ਲਾਇਆ ਜੀ, ਗਲੇ ਦੇ ਨਾਲ ਲਾ ਲਿਆ, ਛੋਟੀ ਗੱਲ ਨਹੀਂ, ਚੇ ਜਿਹਨੂੰ ਗੁਰੂ ਸੀਨੇ ਨਾਲ ਲਾਵੇ ਉਹਦੇ ਤੋਂ ਵੱਡਾ ਭਾਗਾਂ ਵਾਲਾ ਕਿਹੜਾ ਹੋਏਗਾ ਸਾਧ ਸੰਗਤ ਜੀ। ਮਹਾਰਾਜ ਨੇ ਆਪਣੇ ਸੀਨੇ ਨਾਲ ਲਾ ਲਿਆ, ਕਹਿਓ ਤੈਂ ਕੀਨ ਬੜ ਉਪਕਾਰਾ, ਤੇ ਮਹਾਰਾਜ ਸੀਨੇ ਨਾਲ ਲਾਇਆ ਜੇ ਦੂਰ ਨਹੀਂ ਕੀਤਾ, ਤੇ ਮਹਾਰਾਜ ਪਿੱਠ ਥਾਪੜ ਕੇ ਨਾ ਕਹਿ ਰਹੇ ਬਿਧੀ ਚੰਦ ਤੂੰ ਬੜਾ ਵੱਡਾ ਉਪਕਾਰ ਕੀਤਾ, ਕਹਿੰਦੇ ਬਹੁਤਾ ਹੀ ਵੱਡਾ ਉਪਕਾਰ ਕੀਤਾ। ਹਾਂਜੀ, ਜੋ ਦੁਸ਼ਕਰ ਅਤ ਕਠਿਨ ਕਰਾਰਾ, ਜਿਹੜਾ ਕੰਮ ਬੜਾ ਹੀ ਔਖਾ ਸੀ, ਬੜਾ ਹੀ ਔਖਾ ਸੀ, ਉਹ ਕੰਮ ਤੁਸੀਂ ਸਹਿਜ ਹੀ ਕਰ ਦਿੱਤਾ, ਤੁਸੀਂ ਹਿਸਾਬ ਲਾਓ, ਸਤਿਗੁਰੂ ਆਪਣੇ ਮੁੱਖ ਤੋਂ ਕਹਿ ਰਹੇ ਵੀ ਬਿਧੀ ਚੰਦ ਜੀ ਘੋੜੇ ਲਿਆਉਣੇ ਸੌਖਾ ਕੰਮ ਨਹੀਂ ਸੀ, ਔਖਾ ਕੰਮ ਸੀ, ਇਹਦਾ ਮਤਲਬ ਉਹ ਕੰਮ ਵਾਕਈ ਔਖਾ ਹੋਏਗਾ ਜੀ। ਹਾਂਜੀ, ਭਾਇਓ ਅਧਿਕ ਰਿਣ ਸੀਸ ਹਮਾਰੇ, ਮਹਾਰਾਜ ਕਹਿਣ ਲੱਗੇ ਬਿਧੀ ਚੰਦ ਤੂੰ ਤਾਂ ਸਾਨੂੰ ਵੀ ਕਰਜ਼ਾਈ ਕਰ ਦਿੱਤਾ,
ਇੰਨਾ ਉਪਕਾਰ ਕੀਤਾ, ਗੱਜ ਕੇ ਆਖੋ ਵਾਹ, ਇੰਨਾ ਉਪਕਾਰ ਕੀਤਾ, ਤੂੰ ਤਾਂ ਸਾਨੂੰ ਵੀ ਕਰਜ਼ਾਈ ਕਰਤਾ, ਸਾਡੇ ਸਿਰ 'ਤੇ ਤੇਰਾ ਕਰਜ਼ਾ ਹੈਗਾ, ਮਹਾਰਾਜ ਕਹਿਣ ਲੱਗੇ। ਹਾਂਜੀ, ਜਾਚੋ ਬਾਰ ਅਬ ਦੇਹੇ ਉਤਾਰੇ, ਅਤੇ ਮਹਾਰਾਜ ਨੇ ਫਿਰ ਆਪਣੇ ਤੋਂ ਵੱਖ ਕਰਕੇ ਸਾਹਮਣੇ ਖਿਲਾਰ ਕੇ ਬਾਬਾ ਬਿਧੀ ਚੰਦ ਜੀ ਨੂੰ ਕਿਹਾ, ਬਿਧੀ ਚੰਦ ਵਰ ਮੰਗ, ਕੀ ਵਰ ਚਾਹੀਦਾ ਜੀ? ਕਹਿੰਦੇ ਜੋ ਮੰਗੇਗਾ ਉਹ ਦੇਵਾਂਗੇ ਤੁਹਾਨੂੰ। ਮਹਾਰਾਜ ਕਹਿਣ ਲੱਗੇ, ਜੋ ਮੰਗਣਾ ਮੰਗੋ। ਕਹਿਣ ਲੱਗੇ, ਤੁਸੀਂ ਸਾਨੂੰ ਵੀ ਕਰਜ਼ਾਈ ਕਰਤਾ, ਚੇਤਾ ਰੱਖਿਓ। ਸਿੱਖ ਇੰਨੀ ਜ਼ਿਆਦਾ ਸੇਵਾ ਕਰੇ, ਸਤ ਬਚਨ ਕਰੇ, ਗੁਰੂ ਸੋਚੇ ਵੀ ਮੈਂ ਇਹਨੂੰ ਕੁਝ ਦੇਣਾ ਹੈ ਜੀ, ਕਿੱਥੇ ਲਾਈਨਾਂ 'ਚ ਲੱਗੇ ਮੰਗਣ ਦੇ ਹੈ ਅਤੇ ਕੋਈ ਸੁਣਵਾਈ ਨਹੀਂ ਜੀ। ਕਿੱਥੇ ਗੁਰੂ ਸਾਹਿਬ ਸੋਚਣ ਵੀ ਸਿੱਖ ਨੂੰ ਦੇਣਾ ਕੁਝ, ਇਹਨੂੰ ਬਖਸ਼ਿਸ਼ਾਂ ਨਾਲ ਨਿਹਾਲ ਕਰਨਾ। ਹਾਂਜੀ, ਸੁਣ ਕਰ ਬਿਧੀ ਚੰਦ ਕਰ ਜੋਰੇ, ਅਤੇ ਬਾਬਾ ਬਿਧੀ ਚੰਦ ਜੀ ਨੇ ਹੱਥ ਜੋੜ ਲਏ ਜੀ, ਤੁਸੀਂ ਵੀ ਜੋੜੋ, ਆਖੋ ਵਾਹਿਗੁਰੂ। ਪ੍ਰਭ ਜੀ ਵਰਤੋ ਸਭ ਹੀ ਠੌਰੇ, ਅਤੇ ਬਾਬਾ ਬਿਧੀ ਚੰਦ ਕਹਿੰਦੇ, ਮਹਾਰਾਜ ਸਭ ਥਾਵਾਂ 'ਤੇ ਤੁਸੀਂ ਵਰਤਦੇ ਹੋ, ਆਪ ਜੀ ਵਰਤਦੇ ਹੋ। ਹਾਂਜੀ, ਕਰਜ਼ ਆਪ ਔਰ ਆਪ ਚੜ੍ਹਾਵੇ, ਕਮਾਲ ਹੈ ਮਹਾਰਾਜ, ਕਰਜ਼ 'ਤੇ ਤੁਸੀਂ ਆਪ ਹੀ ਹੋ ਅਤੇ ਚੜ੍ਹਾਉਣ ਵਾਲੇ ਵੀ ਆਪ ਹੀ ਹੋ। ਹਾਂਜੀ, ਬਾਹਰ ਦੇਣ ਆਪੇ ਲਲਚਾਵੇ, ਅਤੇ ਲਾਉਣ ਵਾਲੇ ਵੀ ਆਪ ਹੀ ਹੋ। ਮਹਾਰਾਜ ਅਸੀਂ ਤਾਂ ਸੇਵਕ ਹੈਗੇ ਹਾਂ ਸੱਚੇ ਪਾਤਸ਼ਾਹ, ਸਭ ਕੁਝ ਕਰਨ ਕਰਾਉਣ ਵਾਲੇ ਤਾਂ ਆਪ ਜੀ ਹੈਗੇ ਹੋ। ਸਿੱਖ ਕਦੀ ਸੁਣ ਸਕਦਾ ਵੀ ਗੁਰੂ ਸਾਹਿਬ ਕਹਿਣ ਅਸੀਂ ਤੇਰੇ ਕਰਜ਼ਾਈ ਹਾਂ? ਸਿੱਖ ਨਹੀਂ ਸੁਣ ਸਕਦਾ। ਹਾਂਜੀ, ਇਹ ਸਭ ਤੁਮਰੋ ਚੋਜ ਵਿਡਾਣਾ, ਸੱਚੇ ਪਾਤਸ਼ਾਹ ਇਹ ਸਭ ਤੁਹਾਡੇ ਹੀ ਚੋਜ ਹੈਗੇ ਆ, ਤੁਹਾਡੇ ਹੀ ਕੌਤਕ ਹੈਗੇ ਆ। ਕਰੋ ਆਪ ਔਰ ਆਪੇ ਠਾਨਾ, ਆਪੇ ਹੀ ਆਰੰਭ ਕਰਦੇ ਜੇ ਤੇ ਆਪੇ ਹੀ ਪੂਰੇ ਕਰ ਦਿੰਦੇ ਹੋ। ਮਹਾਰਾਜ ਮੇਰਾ ਤੇ ਬਹਾਨਾ ਹੈ, ਸਾਧ ਸੰਗਤ ਜੀ ਸਭ ਕੁਝ ਕਰਕੇ ਕਦੀ ਨਾ ਇਹ ਕਿਉਂ ਮੈਂ ਹੀ ਕੀਤਾ ਜੀ, ਸਤਿਗੁਰੂ ਜੀ ਨੇ ਕਰਾਇਆ। ਬਾਬਾ ਬਿਧੀ ਚੰਦ ਜੀ ਕਹਿੰਦੇ, ਮਹਾਰਾਜ ਮੇਰਾ ਤੇ ਬਹਾਨਾ ਹੈਗਾ, ਕਰਨ ਕਰਾਉਣ ਵਾਲੇ ਤੇ ਤੁਸੀਂ ਆਪ ਹੈਗੇ ਹੋ। ਹਾਂਜੀ, ਮੁਝ ਪਰ ਤੋ ਬਹੁ ਕਿਰਪਾ ਕਰੀ, ਜਾਚਨ ਕੀ ਅਭਿਲਾਖਾ ਹਰੀ, ਤੇ ਸੱਚੇ ਪਾਤਸ਼ਾਹ ਮੇਰੇ ਤੇ ਤੁਸੀਂ ਅੱਗੇ ਬੜੀ ਕਿਰਪਾ ਕੀਤੀ ਹੈ। ਗੁਰੂ ਸਾਹਿਬ ਨੇ ਕਿਹਾ ਸੀ ਨਾ ਬਿਧੀ ਚੰਦ ਕੁਝ ਮੰਗ ਲੈ, ਅਤੇ ਬਾਬਾ ਬਿਧੀ ਚੰਦ ਕਹਿੰਦੇ, ਮਹਾਰਾਜ ਤੁਹਾਡੇ ਚਰਨਾਂ 'ਚ ਰਹਿ ਕੇ ਮੰਗਣ ਦੀਆਂ ਇੱਛਾਵਾਂ ਹੀ ਖਤਮ ਹੋ ਗਈਆਂ ਨੇ, ਮੰਗਣ ਨੂੰ ਜੀ ਨਹੀਂ ਕਰਦਾ, ਕੀ ਮੰਗਾਂ ਮਹਾਰਾਜ ਮੈਂ ਤੁਹਾਡੇ ਕੋਲੋਂ? ਸਭ ਕੁਝ ਤਾਂ ਤੁਸੀਂ ਪਹਿਲਾਂ ਹੀ ਦਿੱਤਾ ਬੜਾ ਕੁਝ। ਹਾਂਜੀ, ਦੇਹੋ ਗੁਰ ਸੰਗ ਨਾਮ ਕੋ ਰੰਗ, ਮਹਾਰਾਜ ਕਹਿੰਦੇ ਬਿਧੀ ਚੰਦ ਕੁਝ ਮੰਗ ਲਓ, ਅਤੇ ਬਾਬਾ ਬਿਧੀ ਚੰਦ ਹੱਥ ਜੋੜ ਕੇ ਕਹਿੰਦੇ, ਤੁਸੀਂ ਵੀ ਹੱਥ ਜੋੜੋ ਸਾਰੇ, ਇਹ ਮੰਗਿਓ, ਮਨੋ ਮੰਗਿਓ, ਇਹ ਕਥਾ ਸੁਣ ਕੇ ਨਹੀਂ, ਮਨੋ ਮੰਗਿਓ, ਨਾਮ ਕੋ ਰੰਗ ਦੇਹੋ ਗੁਰ ਸੰਗ। ਸੱਚੇ ਪਾਤਸ਼ਾਹ ਮੈਨੂੰ ਤੁਹਾਡਾ ਸੰਗ ਚਾਹੀਦਾ ਹੈ, ਆਪਣੇ ਚਰਨਾਂ ਤੋਂ ਦੂਰ ਨਾ ਕਰਿਓ, ਅਤੇ ਪਰਮੇਸ਼ਰ ਦੇ ਨਾਮ ਦਾ ਰੰਗ ਬਖਸ਼ਿਓ, ਪਿਆਰ ਬਖਸ਼ਿਓ। ਹਾਂਜੀ, ਬੀਤਹਿ ਬੈਸ ਸੰਤ ਕੇ ਸੰਗ, ਮੇਰੀ ਉਮਰ ਸਦਾ ਸੰਤਾਂ ਦੇ ਨਾਲ ਹੀ ਬੀਤ ਜਾਵੇ, ਹੋਰ ਕੀ ਚਾਹੀਦਾ ਜੀ? ਜਿਹੜੀ ਸੰਤਾਂ ਦੇ ਨਾਲ ਉਮਰ ਬਤੀਤ ਹੋਈ ਉਹਦੀ ਤਾਂ ਉਮਰ ਸਫਲ ਹੀ ਹੋ ਗਈ ਨਾ ਜੀ। ਨਾਮ ਕੋ ਰੰਗ ਦੇਹੋ ਗੁਰ ਸੰਗ, ਬੀਤਹਿ ਬੈਸ ਸੰਤ ਕੇ ਸੰਗ। ਹਾਂਜੀ, ਸੁਣ ਕਰ ਸਤਿਗੁਰ ਭਏ ਪ੍ਰਸੀਨਾ, ਇਹ ਤਿੰਨ ਚੀਜ਼ਾਂ ਬਾਬਾ ਬਿਧੀ ਚੰਦ ਜੀ ਨੇ ਮੰਗੀਆਂ। ਤੁਸੀਂ ਵੇਖੋ ਵੀ ਇਹਨਾਂ ਤਿੰਨ ਗੱਲਾਂ ਵਿੱਚ ਸੰਸਾਰੀ ਮੰਗ ਕੋਈ ਹੈਗੀ ਜੀ? ਆਖੋ ਵਾਹਿਗੁਰੂ, ਵਾਹਿਗੁਰੂ। ਗੱਜ ਕੇ ਕੋਈ ਸੰਸਾਰੀ ਗੱਲ ਨਹੀਂ ਬਾਬਾ ਜੀ ਨੇ ਮੰਗੀ, ਤਿੰਨੋਂ ਗੱਲਾਂ ਸ਼ਿਖਰ ਦੀਆਂ ਮੰਗੀਆਂ ਅਤੇ ਟੌਪ ਦੀਆਂ ਮੰਗੀਆਂ ਜੀ। ਗੁਰੂ ਦਾ ਸੰਗ ਹੋਵੇ, ਸੰਤਾਂ ਦੀ ਨਾਲ ਸੰਗਤ ਹੋਵੇ, ਅਤੇ ਪਰਮੇਸ਼ਰ ਦੇ ਨਾਮ ਨਾਲ ਪਿਆਰ ਹੋਵੇ, ਜਿਹਦੀ ਜ਼ਿੰਦਗੀ 'ਚ ਤਿੰਨ ਚੀਜ਼ਾਂ ਆ ਗਈਆਂ, ਸਮਝੋ ਸਵਰਗੀ ਹੈਗਾ ਉਹਦੀ ਜ਼ਿੰਦਗੀ ਜੀ। ਹਾਂਜੀ, ਸੁਣ ਕਰ ਸਤਿਗੁਰ ਭਏ ਪ੍ਰਸੀਨਾ, ਸੁਣ ਕੇ ਛੇਵੇਂ ਪਾਤਸ਼ਾਹ ਬਾਬਾ ਬਿਧੀ ਚੰਦ ਜੀ ਤੇ ਬਹੁਤ ਖੁਸ਼ ਹੋਏ, ਸਭਨ ਸੁਨਾਵਨ ਉਚਰਨ ਕੀਨਾ, ਸਾਰੀਆਂ ਸੰਗਤਾਂ ਵੀ ਉੱਥੇ ਪਹੁੰਚ ਗਈਆਂ। ਅਤੇ ਵੇਖੋ ਘੋੜੇ ਨੂੰ ਬਾਅਦ 'ਚੋਂ ਵੇਖਿਆ ਜੀ, ਪਹਿਲਾਂ ਸਿੱਖ ਨੂੰ ਨਿਹਾਲ ਕਰਨ ਦਾ ਹੈ ਮਹਾਰਾਜ। ਅਤੇ ਮਹਾਰਾਜ ਨੇ ਸਭ ਨੂੰ ਸੁਣਾ ਕੇ ਉਹ ਬਚਨ ਕੀਤੇ ਜਿਹੜੇ ਬਾਬਾ ਬਿਧੀ ਚੰਦ ਜੀ ਦੇ ਬਾਰੇ ਬੱਚੇ ਬੱਚੇ ਨੂੰ ਕੰਠ ਹੈਗੇ ਨੇ ਜੀ, ਮਹਾਰਾਜ ਦੇ ਮੁੱਖੋਂ ਬਚਨ ਨਿਕਲੇ।
ਵਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ ਮਹਾਰਾਜ ਕਹਿੰਦੇ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ ਛੀਨੇ ਇਹ ਇਹਨਾਂ ਦੇ ਨਾਮ ਅੱਗੇ ਛੀਨਾ ਲੱਗਦਾ ਸੀਗਾ ਜੀ ਹਾਂਜੀ ਛੀਨਿਆਂ ਵਿੱਚੋਂ ਸਨ ਅਤੇ ਮਹਾਰਾਜ ਕਹਿੰਦੇ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ ਕਿੰਨੀ ਵੱਡੀ ਗੱਲ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵਿਧੀ ਚੰਦ ਤੂੰ ਮੇਰਾ ਦਿਲ ਹੈਗਾ ਕਹਿੰਦੇ ਇਹ ਜਿਹਨਾਂ ਨੂੰ ਕੋਈ ਬਹੁਤ ਪਿਆਰ ਕਰੇ ਨਾ ਕਹਿੰਦੇ ਮੇਰਾ ਦਿਲ ਦਾ ਟੁਕੜਾ ਹੈਗਾ ਜੀ ਮਾਂ ਪਿਓ ਬੱਚਿਆਂ ਨੂੰ ਪਿਆਰ ਕਰਦੇ ਕਹਿੰਦੇ ਸਾਡੇ ਦਿਲ ਦੇ ਟੁਕੜੇ ਨੇ ਗੁਰੂ ਸਾਹਿਬ ਨੇ ਬਾਬਾ ਵਿਧੀ ਚੰਦ ਜੀ ਨੂੰ ਇਹ ਨਹੀਂ ਕਿਹਾ ਵੀ ਤੂੰ ਮੇਰੇ ਦਿਲ ਦਾ ਟੁਕੜਾ ਹੈ ਮਹਾਰਾਜ ਨੇ ਕਿਹਾ ਵਿਧੀ ਚੰਦ ਤੂੰ ਮੇਰਾ ਦਿਲ ਹੀ ਹੈ ਤੂੰ ਮੇਰਾ ਸੀਨਾ ਹੈ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ ਚੰਦ ਛੀਨਾ ਗੁਰੂ ਕਾ ਸੀਨਾ ਮਹਾਰਾਜ ਕਹਿੰਦੇ ਤੂੰ ਗੁਰਾਂ ਦਾ ਸੀਨਾ ਹੈ ਹਾਂਜੀ ਸਦਾ ਗੁਰੂ ਕੇ ਰਸ ਮੈਂ ਪੀਨਾ ਤੂੰ ਸਦਾ ਹੀ ਗੁਰੂ ਦੇ ਰਸ 'ਚ ਹੀ ਰਹਿੰਦਾ ਭਿੱਜਾ ਹੀ ਰਹਿੰਦਾ ਅਤੇ ਇਹਦਾ ਇਹ ਵੀ ਅਰਥ ਹੈ ਤੁਸੀਂ ਸਦਾ ਗੁਰੂ ਦੇ ਪਿਆਰ ਦੇ ਰੰਗ ਵਿੱਚ ਭਿੱਜੇ ਹੀ ਰਹੋਗੇ ਹਾਂਜੀ ਸਰਬ ਬੇਕਾਰਨ ਤੇ ਉਰਹੀਨਾ ਬਾਬਾ ਵਿਧੀ ਚੰਦ ਜੀ ਨੂੰ ਮਹਾਰਾਜ ਕਹਿਣ ਲੱਗੇ ਤੁਹਾਡੇ ਮਨ 'ਚ ਕਦੀ ਕੋਈ ਵਿਕਾਰ ਫੁਰੇਗਾ ਹੀ ਨਹੀਂ ਜੀ ਕਦੀ ਵਿਕਾਰ ਨਹੀਂ ਆਏਗਾ ਮੈਨੂੰ ਚੰਗੇ ਚੰਗੇ ਸਿੰਘ ਵੀ ਕਹਿ ਦਿੰਦੇ ਆ ਵੀ ਗਿਆਨੀ ਜੀ ਸਾਡੇ ਅੰਦਰ ਵਿਕਾਰ ਬੜੇ ਫੁਰਦੇ ਅਤੇ ਮੈਂ ਅੱਗੋਂ ਕਹਿ ਦਿੰਦਾ ਵੀ ਇਹ ਤਾਂ ਸੌਖਾ ਕਿਹੜਾ ਹੈ ਇਹ ਤਾਂ ਸੌਖਾ ਕਿਹੜਾ ਜੀ ਇੱਥੇ ਸਾਰਿਆਂ ਦਾ ਹੀ ਇਹ ਹਾਲ ਹੈਗਾ ਹੈ ਹਾਂਜੀ ਪਰ ਮਹਾਰਾਜ ਨੇ ਬਾਬਾ ਵਿਧੀ ਚੰਦ ਜੀ ਨੂੰ ਕਿਹਾ ਵਿਧੀ ਚੰਦ ਤੁਹਾਡੇ ਮਨ 'ਚ ਵਿਕਾਰ ਫੁਰੇਗਾ ਵੀ ਨਹੀਂ ਕਦੀ ਹਾਂਜੀ ਹਮਰੇ ਔਰ ਆਨੰਦ ਕੋ ਦੀਨਾ ਤੁਸੀਂ ਸਾਡੇ ਮਨ ਨੂੰ ਆਨੰਦ ਦਿੱਤਾ ਹੈ ਇਸ ਕਰਕੇ ਅੱਜ ਤੋਂ ਤੁਸੀਂ ਸਾਡਾ ਸੀਨਾ ਹੋ ਤੁਸੀਂ ਸਾਡਾ ਦਿਲ ਹੈਗੇ ਹੋ ਕਿੰਨਾ ਵੱਡਾ ਪ੍ਰਤਾਪ ਹੈ ਸਾਧ ਸੰਗਤ ਜੀ ਬਾਬਾ ਵਿਧੀ ਚੰਦ ਸਾਹਿਬ ਜੀ ਦਾ ਜੀ ਉਹਨਾਂ ਦੀ ਸੰਪਰਦਾ ਚੱਲ ਰਹੀ ਦਲ ਪੰਥ ਚੱਲ ਰਹੇ ਬਾਬਾ ਸੋਹਣ ਸਿੰਘ ਜੀ ਬਾਬਾ ਦਇਆ ਸਿੰਘ ਜੀ ਬਾਬਾ ਅਵਤਾਰ ਸਿੰਘ ਜੀ ਬਾਬਾ ਗੁਰਬਚਨ ਸਿੰਘ ਜੀ ਉਹਨਾਂ ਦਾ ਪਰਿਵਾਰ ਚੱਲਣ ਦਿਆ ਬੜਾ ਵੱਡਾ ਜੀ ਹਾਂਜੀ ਬਾਬਾ ਦਇਆ ਸਿੰਘ ਜੀ ਦੇ ਜਿਹੜਾ ਦਰਸ਼ਨ ਕਰਦਾ ਸੀ ਨਾ ਜੀ ਭੁੱਖਾਂ ਉਤਰ ਜਾਂਦੀਆਂ ਹੈਗੀਆਂ ਜੀ ਐਂ ਉੱਚੇ ਲੰਬੇ ਜਵਾਨ ਬਾਬਾ ਦਇਆ ਸਿੰਘ ਜੀ ਅਤੇ ਜਵਾਨੀ 'ਚ ਬਾਬਾ ਜੀ ਗੁਰਜ ਰੱਖਦੇ ਹੁੰਦੇ ਸੀਗੇ ਕੋਲ ਜੀ ਜਿਨ੍ਹਾਂ ਦੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਇਸ ਗੱਲ ਦਾ ਜੀ ਅਤੇ ਇਸ ਸਮੇਂ ਮੈਂ ਆਪਣੀ ਜ਼ਿੰਦਗੀ 'ਚ ਬੜੇ ਸੰਤਾਂ ਗੁਰਮੁਖਾਂ ਮਹਾਂਪੁਰਖਾਂ ਰੱਬ ਦੇ ਪਿਆਰਿਆਂ ਭਗਤਾਂ ਦੇ ਦਰਸ਼ਨ ਕੀਤੇ ਨੇ ਜੀ ਪਰ ਇਸ ਸਮੇਂ ਸਭ ਤੋਂ ਵੱਧ ਜੇ ਕਿਸੇ ਦਾ ਪ੍ਰਤਾਪ ਤਾਂ ਉਹ ਬਾਬਾ ਅਵਤਾਰ ਸਿੰਘ ਜੀ ਦਾ ਪ੍ਰਤਾਪ ਹੈਗਾ ਜੀ ਹਾਂਜੀ ਜਿੱਧਰ ਜਾਂਦੇ ਨੌਜਵਾਨ ਤੁਰੇ ਹੀ ਫਿਰਦੇ ਉੱਧਰ ਜੀ ਜਿੱਧਰ ਜਾਂਦੇ ਤੁਰੇ ਫਿਰਦੇ ਨਿੱਤ ਫੁੱਲਾਂ ਦੀ ਵਰਖਾ ਹਜ਼ਾਰਾਂ ਲੋਕ ਮੱਥਾ ਟੇਕਣ ਵਾਲੇ ਅਤੇ ਕਮਾਲ ਹੋਈ ਪਈ ਜੀ ਮਹਾਰਾਜ ਕਹਿੰਦੇ ਤੁਸੀਂ ਸਾਡੇ ਦਿਲ ਨੂੰ ਆਨੰਦ ਦਿੱਤਾ ਅੱਗੇ ਜਾ ਕੇ ਬਚਨ ਆਏਗਾ ਸਦਾ ਸਾਂਝ ਤੇਰੀ ਪੁਛਤੈਨੀ ਨਿਭੈ ਗੁਰ ਘਰ ਸੰਗ ਸੁਖੈਨੀ ਤੇਰੀ ਪੁਸ਼ਤਾਂ ਦੀ ਸਾਂਝ ਗੁਰੂ ਘਰ ਦੇ ਨਾਲ ਸੌਖੀ ਨਿਭੇਗੀ ਹਾਂਜੀ ਦੁਸ਼ਕਰ ਕਾਜ ਸੁਗਮ ਕਰ ਲੀਨਾ ਔਖਾ ਕੰਮ ਵੀ ਤੂੰ ਸੌਖਾ ਕਰ ਦਿੱਤਾ ਮਹਾਰਾਜ ਕਹਿੰਦੇ ਹਾਂਜੀ ਗੁਰੂ ਸੇਵ ਮੈਂ ਸੁਮਤ ਪਰਬੀਨਾ ਗੁਰੂ ਦੀ ਸੇਵਾ ਵਿੱਚ ਤੇਰੀ ਬੁੱਧੀ ਭਿੱਜੀ ਰਹਿੰਦੀ ਮਹਾਰਾਜ ਕਹਿਣ ਲੱਗੇ ਹਾਂਜੀ ਇਸਕੇ ਸਮਸਰ ਅਪਰ ਨਾ ਚੀਨਾ ਸਾਰਿਆਂ ਨੂੰ ਕਹਿਣ ਲੱਗੇ ਸਿੱਖੋ ਸੁਣ ਲਓ ਇਸ ਸਮੇਂ ਬਾਬਾ ਵਿਧੀ ਚੰਦ ਦੇ ਬਰਾਬਰ ਨਹੀਂ ਤੇ ਕੋਈ ਹੈਗਾ ਕਹਿਣ ਲੱਗੇ ਦੇਖੋ ਜੀ ਕੰਮ ਇਹੋ ਜਿਹਾ ਕੀਤਾ ਜੀ ਹਾਂਜੀ ਸਭ ਕੋ ਮਨ ਬਿਸਮਾਵਨ ਕੀਨਾ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈਰਾਨ ਕਰ ਦਿੱਤਾ ਹਾਂਜੀ ਕਹੈ ਕਹਾਂ ਲੱਗ ਤੋਹੇ ਬੜਾਈ ਤੇ ਕਮਾਲ ਦੀ ਗੱਲ ਗੁਰੂ ਹਰਗੋਬਿੰਦ ਸਾਹਿਬ ਆਪ ਕਹਿ ਰਹੇ ਵਿਧੀ ਚੰਦ ਕਿੱਥੋਂ ਤੱਕ ਤੇਰੀਆਂ ਸਿਫਤਾਂ ਕਰਾਂ ਕਿੱਥੋਂ ਤੱਕ ਤੇਰੀਆਂ ਸਿਫਤਾਂ ਕਰਾਂ ਸਾਰੇ ਗੱਜ ਕੇ ਕਹੋ ਧੰਨ ਬਾਬਾ ਵਿਧੀ ਚੰਦ ਜੀ ਧੰਨ ਬਾਬਾ ਵਿਧੀ ਚੰਦ ਗੱਜ ਕੇ ਅਤ ਚਤੁਰਤਾ ਚਿੱਤ ਉਪਜਾਈ ਅਤ ਚਤੁਰਤਾ ਚਿੱਤ ਉਪਜਾਈ ਮਹਾਰਾਜ ਕਹਿੰਦੇ ਬਹੁਤੀ ਸਿਆਣਪ ਵਿਖਾਈ ਹੈ ਉਹ ਜਿਵੇਂ ਸਵੇਰੇ ਮਾਤਾ ਕਹਿਣ ਲੱਗੀ ਨਾ ਬਾਬਾ ਵਿਧੀ ਚੰਦ ਬੜਾ ਹੀ ਚਲਾਕ ਹੈ ਕਹਿੰਦੀ ਹਾਂਜੀ ਉਹ ਕੀ ਹੈ ਅਤ ਚਤੁਰਤਾ ਇੰਨੀ ਸਿਆਣਪ ਮਹਾਰਾਜ ਕਹਿੰਦੇ ਵਿਖਾਈ
ਛਲੇ ਸ਼ਾਹ ਜੁੱਤ ਤੁਰਕ ਕਨੇਰੇ, ਬਾਦਸ਼ਾਹ ਨੂੰ ਵੀ ਠੱਗ ਲਿਆ ਤੇ ਉਹਨਾਂ ਦੇ ਤੁਰਕਾਂ ਨੂੰ ਵੀ ਠੱਗ ਲਿਆ। ਹਾਂਜੀ, ਅਚਰਜ ਚਲਿਤ ਲਖੇ ਨਹਿ ਤੇਰੇ। ਜਿੱਥੇ ਸਿੱਖ ਗੁਰੂ ਨੂੰ ਕਹਿੰਦੇ ਆ ਨਾ, ਗੁਰੂ ਜੀ ਤੁਹਾਡੇ ਅਚਰਜ ਚਲਿਤ ਨੇ ਸਮਝੇ ਨਹੀਂ ਜਾ ਸਕਦੇ, ਉੱਥੇ ਸਤਿਗੁਰੂ ਕਹਿੰਦੇ ਬਿਧੀ ਚੰਦ ਤੇਰੇ ਚਲਿਤ ਵੀ ਅਚਰਜ ਹੀ ਨੇ, ਸਮਝੇ ਨਹੀਂ ਜਾ ਸਕਦੇ। ਹਾਂਜੀ, ਜੋਧ ਰੋ ਜੇਠਾ ਵਿਧੀਆ ਮਿਲੇ, ਰਾਏ ਜੋਧ ਮਿਲਿਆ ਬਾਬਾ ਬਿਧੀ ਚੰਦ ਜੀ ਨੂੰ, ਭਾਈ ਜੇਠਾ ਜੀ ਹੋਣੀ ਸਾਰੇ ਮਿਲੇ, ਸਭ ਹਿਨ ਕਰਿਓ ਸਰਾਹਨ ਭਲੇ, ਸਾਰੇ ਬਾਬਾ ਬਿਧੀ ਚੰਦ ਜੀ ਦੀਆਂ ਸਿਫਤਾਂ ਕਰਦੇ, ਸ਼ਾਬਾਸ਼ ਸ਼ਾਬਾਸ਼ ਕਰਦੇ ਜੀ। ਸਾਧ ਸਾਧ ਸਭ ਸਭਾ ਸੁਣਾਵੇ, ਇਹ ਕਾਰਜ ਤੋਂ ਹੀ ਬਨ ਆਵੇ। ਤੇ ਮਹਾਰਾਜ ਵਾਹਿਗੁਰੂ ਬਾਬਾ ਬਿਧੀ ਚੰਦ ਜੀ ਨੂੰ ਸਾਰੇ ਕਹਿੰਦੇ ਸ਼ਾਬਾਸ਼, ਬਾਬਾ ਜੀ ਇਹ ਕੰਮ ਤੁਸੀਂ ਕਰ ਸਕਦੇ ਸੀ, ਦੂਜਾ ਨਹੀਂ ਸੀ ਕੋਈ ਕਰ ਸਕਦਾ। ਸੰਗਤ ਜੀ, ਮਹਾਰਾਜ ਨੇ ਵਡਿਆਈ ਦੇਣੀ ਹੁੰਦੀ ਕਿਸੇ ਸਿੱਖ ਨੂੰ ਜੀ, ਪੂਰਬਲੇ ਪੁੰਨਾਂ ਦੇ ਹਿਸਾਬ ਨਾਲ ਗੁਰੂ ਜੀ ਵਡਿਆਈ ਦੇ ਦਿੰਦੇ ਜੀ ਕਿਸੇ ਨਾ ਕਿਸੇ ਨੂੰ। ਹਾਂਜੀ, ਹੈ ਗੁਰਬਾਗ ਮਿਲਿਓ ਗੁਰਸੰਗ, ਹੈ ਗੁਲਬਾਗ ਲੀਏ ਗੁਰਸੰਗ, ਮਿਲਿਓ ਜਹਾਂ ਦਿਲ ਬਾਗ ਤੁਰੰਗ। ਫਿਰ ਮਹਾਰਾਜ ਨੇ ਪਤਾ ਕੀ ਕੀਤਾ, ਉਦੋਂ ਦਾ ਮਹਾਰਾਜ ਦਿਲ ਬਾਗ ਜਾਨ ਭਾਈ ਦੇ ਉੱਤੇ ਬੈਠੇ ਨਹੀਂ ਸੀਗੇ, ਵੀ ਜਦੋਂ ਗੁਲਬਾਗ ਆਏਗਾ ਫਿਰ ਹੀ ਬੈਠਾਂਗੇ। ਮਹਾਰਾਜ ਨੇ ਸਿੱਖਾਂ ਦੇ ਨਾਲ ਰਲ ਕੇ ਅਤੇ ਜਿੱਥੇ ਦਿਲ ਬਾਗ ਘੋੜਾ ਸੀ ਨਾ ਜਾਨ ਭਾਈ, ਉੱਥੇ ਗੁਲਬਾਗ ਨੂੰ ਲੈ ਗਏ, ਦੋਵੇਂ ਵਿਛੜੇ ਸੀਗੇ, ਉਹਨਾਂ ਨੂੰ ਵੀ ਮਿਲਾਉਣਾ ਸੀਗਾ। ਦਿਲ ਬਾਗ 'ਤੇ ਰੋਣ ਦਿਆ ਸੀਗਾ ਜਾਨ ਭਾਈ ਉਦਨ ਦਾ। ਹਾਂਜੀ, ਪਿਖਤ ਪਰਸਪਰ ਜੁਗ ਹਿਹ ਨਾਏ, ਤੇ ਜਦੋਂ ਦੋਵਾਂ ਨੂੰ ਲਾਗੇ ਕੀਤਾ ਨਾ ਜੀ, ਹਾਂਜੀ, ਕਰੇ ਨੇਰ ਦਵੈ ਘਰਾਣ ਮਿਲਾਏ, ਤੇ ਦੋਵਾਂ ਨੇ ਨਾਸਾਂ ਮੇਲੀਆਂ ਆਪਣੀਆਂ ਦੋਵਾਂ ਘੋੜਿਆਂ ਨੇ ਜੀ, ਹੁਣ ਉਹ ਗਲੇ 'ਤੇ ਮਿਲ ਨਹੀਂ ਸਕਦੇ ਜੀ। ਹਾਂਜੀ, ਅਤੇ ਸਰੀਰਾਂ ਦੀ ਬਣਤਰ ਇਹੋ ਜਿਹੀ ਹੈਗੀ ਹੈ, ਉਹਨਾਂ ਨਾਸਾਂ ਮੇਲੀਆਂ, ਉਧਰੋਂ ਉਹ ਹਿਣਕੇ ਅਤੇ ਉਧਰੋਂ ਉਹ ਹਿਣਕੇ, ਦੋਵੇਂ ਹਿਣਕਣ ਜੀ, ਦੋਵੇਂ ਖੁਸ਼ੀ 'ਚ ਹਿਣਕਣ ਜੀ। ਤੇ ਜਦੋਂ ਦੋਵੇਂ ਮਿਲੇ, ਮ੍ਰਿਦੁਲ ਹੀਰੇਖਾ ਬੋਲਤ ਭਲੇ, ਉਹ ਇੰਝ ਲੱਗਦਾ ਸੀ ਵੀ ਹਿਣਕਣ ਨਹੀਂ ਦੇ, ਇੱਕ ਦੂਜੇ ਨਾਲ ਮਿਲ ਕੇ ਹਾਲ ਚਾਲ ਪੁੱਛ ਰਹੇ ਨੇ। ਹਾਂਜੀ, ਜਨ ਯੁਗ ਭਰਾਤ ਵਿਛੜ ਬਹੁ ਮਿਲੇ, ਜਿਵੇਂ ਦੋ ਭਰਾ ਬੜੇ ਚਿਰਾਂ ਤੋਂ ਵਿਛੜੇ ਹੁੰਦੇ ਤੇ ਮਿਲਦੇ ਨਹੀਂ ਆਪਸ 'ਚ, ਉਵੇਂ ਮਿਲਣ ਦੇ ਆ, ਅਤੇ ਇੱਕ ਦੂਜੇ ਨੂੰ ਸੀਨੇ ਨਾਲ ਲਾਇਆ ਹੁੰਦਾ ਅਤੇ ਵੱਖ ਹੀ ਨਹੀਂ ਕਰਦੇ, ਇਹ ਨਾਸਾਂ ਹੀ ਨਾ ਵੱਖ ਕਰਨ ਦੀ ਆਪਣੀਆਂ ਜੀ। ਸਭ ਸਿੱਖ ਵੇਖਣ ਦੇ, ਸਤਿਗੁਰੂ ਵੇਖਣ ਦੇ, ਮਾਹੌਲ ਦਾ ਬੜਾ ਅਸਰ ਹੁੰਦਾ, ਦੋ ਬੰਦੇ ਬੈਠੇ ਰੋਣ ਦੇ ਹੋਣ ਨਾ ਜੀ, ਤਾਂ ਉਹ ਹਵਾ 'ਤੇ ਅਸਰ ਪੈ ਜਾਂਦਾ ਜੀ, ਅਤੇ ਜਿੱਥੇ ਦੋ ਜਣੇ ਮਿਲ ਰਹੇ ਹੋਣ ਨਾ, ਖੁਸ਼ੀਆਂ ਦਾ ਮਾਹੌਲ ਹੋਵੇ, ਉੱਥੇ ਹਵਾ 'ਚ ਖੁਸ਼ੀਆਂ ਛਾ ਜਾਂਦੀਆਂ ਜੀ, ਉਹ ਸਾਰਾ ਮਾਹੌਲ ਵਧੀਆ ਹੋ ਗਿਆ, ਜਿੰਨੇ ਸਿੱਖ ਕੀ ਸਾਰੇ ਹੀ ਬੜੇ ਖੁਸ਼ ਹੋਏ ਵੇਖ ਕੇ ਜੀ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਗੁਰੂ ਘਰ ਜੋੜਨ ਦੀ ਗੱਲ ਕਰਦਾ ਹੈ, ਗੁਰੂ ਘਰ ਤੋੜਨ ਦੀ ਗੱਲ ਨਹੀਂ ਕਰਦਾ। ਮਹਾਰਾਜ ਨੇ ਵਿਛੜਿਆਂ ਨੂੰ ਮੇਲ ਦਿੱਤਾ, ਐਸਾ ਸਤਿਗੁਰ ਮੇਲਾ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ। ਦੁੱਖ ਵਿਛੋੜਾ, ਦੁੱਖ ਬੜਾ ਵਿਛੋੜਾ ਬੜਾ ਵੱਡਾ ਦੁੱਖ 'ਚ ਮਹਾਰਾਜ ਨੇ ਉਹਨਾਂ ਦਾ ਦੁੱਖ ਕੱਟ ਦਿੱਤਾ ਜੀ। ਉਹ ਤਾਂ ਜਦੋਂ ਪਹਿਲੀ ਵਾਰੀ ਦਿਲ ਬਾਗ ਨੂੰ ਮਿਲੇ, ਉਹਦੇ ਸਿਰ 'ਤੇ ਹੱਥ ਰੱਖ ਕੇ ਮਹਾਰਾਜ ਨੇ ਕਿਹਾ, ਜਿਹਦੇ ਕਰਕੇ ਦੁਖੀ ਤੈਨੂੰ ਉਹਦੇ ਨਾਲ ਮਿਲਾ ਦੇਵਾਂਗੇ, ਉਹ ਵੀ ਆਜੂਗਾ। ਹਾਂਜੀ, ਦਾਸਨ ਕੋ ਤਾਂ ਗੀਤ ਬਖਾਨੀ, ਸੇਵਕਾਂ ਨੂੰ ਮਹਾਰਾਜ ਕਹਿਣ ਲੱਗੇ, ਹਾਏ ਕੀ ਸੇਵਾ ਕਰੋ ਮਹਾਨੀ, ਮਹਾਰਾਜ ਕਹਿੰਦੇ ਗੁਲਬਾਗ ਦੀ ਸੇਵਾ ਕਰੋ ਚੰਗੀ ਤਰ੍ਹਾਂ, ਬੜੀ ਦੂਰੋਂ ਆਇਆ ਥੱਕ ਗਿਆ ਕਹਿਣ ਲੱਗੇ। ਹਾਂਜੀ, ਆਹ ਸ਼ਰਮਤ ਬਹੁ ਮਾਲਿਸ਼ ਕਰੀਏ, ਮਹਾਰਾਜ ਕਹਿੰਦੇ ਥੱਕਿਆ ਹੋਇਆ ਇਹਨੂੰ ਮਾਲਿਸ਼ ਕਰੋ ਚੰਗੀ ਤਰ੍ਹਾਂ। ਹਾਂਜੀ, ਖਾਣ ਪਾਨ ਸਭ ਅੱਗੇ ਧਰੀਏ, ਐ ਖਾਣ ਪੀਣ ਨੂੰ ਦਿਓ ਇਹਨੂੰ, ਮਹਾਰਾਜ ਕਹਿਣ ਲੱਗੇ। ਹਾਂਜੀ, ਸੌਂਪਨ ਕਰ ਜੇਠੇ ਕਹੋ ਤਬ, ਭਾਈ ਜੇਠਾ ਜੀ ਨੂੰ ਉਹ ਵੀ ਘੋੜਾ ਸੌਂਪ ਦਿੱਤਾ, ਦੇ ਦਿੱਤਾ। ਰਾਖਨ ਤੱਕ ਰਾਈ ਬਿਦ ਸਭ, ਮਹਾਰਾਜ ਕਹਿੰਦੇ ਸਾਵਧਾਨੀ ਨਾ ਰੱਖਿਓ, ਤੁਰਕ ਆ ਕੇ ਲੈ ਹੀ ਨਾ ਜਾਣ, ਮਹਾਰਾਜ ਕਹਿੰਦੇ ਸਾਵਧਾਨੀ ਨਾ ਰੱਖਿਓ, ਪੈਰਾ ਢਿੱਲਾ ਨਾ ਕਰਿਓ। ਹਾਂਜੀ, ਬਿਧੀ ਚੰਦ ਕੀ ਗਹਿ ਕਰ ਬਾਹੂ, ਤੇ ਮਹਾਰਾਜ ਨੇ ਬਾਬਾ ਬਿਧੀ ਚੰਦ ਦੀ ਬਾਂਹ ਫੜ ਲਈ ਜੀ। ਹਾਂਜੀ, ਆਏ ਪੁੰਨ ਦੀਵਾਨ ਕੇ ਮਾਹੂ, ਸੰਗਤ ਦੇ ਵਿੱਚ ਬਾਬਾ ਬਿਧੀ ਚੰਦ ਜੀ ਨੂੰ ਲੈ ਆਂਦਾ। ਬਕਸਤ ਬੋਲਤ ਬੂਝਤ ਬਾਤ, ਖੁਸ਼ ਬੜੇ ਮਹਾਰਾਜ, ਖੁਸ਼ ਬੜੇ।
महाराज खुश हो के कहन लगे सबन सुनाव हो सर्व बिरतांत। महाराज कहते सुना विधि चंद की बनिया सीगा सारी गल सुना। किम तो रंग पूरब को आन्यो मिलियो शाह सो क्या बखान्यो। पहला घोड़ा किवें आंदा शाह नू की मिलके की क्या सी तू। हाँ जी। हाय दूसर को कैसे हरियो मत अंधे सब को किम करियो। ते साथ संगत जी फिर बाबा विधि चंद जी ने सारी गल दसी जी सारी गल दसी भी पहला मैं जीवन सिख दे घर गया जो पहला घोड़ा लैन गया ते महाराज मैं फिर घाई बनिया ते वधिया वधिया कूड़ा कूड़ा घा बाहर किले दे बाहर ला के बह गया। दरोगा सौंदे खाया उन्हू मेरे ते भरोसा हो गया मैनू अंदर लै गया। मैं जदों घोड़िया नू वेखा कह सच्चे पातशाह दे घोड़े है वह होर खुश होने भी बादशाह नू कहिंदे है। मैं विश्वास पाया उन्हां सारियां जिम्मेवारियां मैनू दित्तियां। मैं फिर महाराज वह वेखी काठी वेखी कित्थे पई है मैं कमलियां वांगू गल्लां करिया करां वह मैनू कमला ही समझते रहे घाई समझते रहे। रमली मैं अपना वाहगुरु कसेरा मैं अपना नाम रखाया हीगा सच्चे पातशाह। फिर मैं एक रात सारे जदों नशे च दुत सीगे वह कहिंदे घोड़िया की राखी तू करनी है। महाराज मैं फिर काठी कढ़ी सच्चे पातशाह वह काठी पाई उत्ते ते घोड़े ते बहण तो पहला माफ़ी मंग के 5 रुपए की कड़ाह प्रसाद की देग सुखी फिर तुहाडे चरणा च अरदास कीती। फिर मैं घोड़े दे उत्ते बैठा घोड़े नू फेरिया सुनो प्रभु जी कुद्यो ऐसे ते महाराज फिर घोड़ा इंज कंध तो कुद्या पंछी उड्यो जात है जैसे जिवें कोई पक्षी उड़दा जांदा ना उवें फिर घोड़ा उड़दा ही गया कंध तो पार। महाराज तुहाडी कृपा होई एक बार भीगियो लग बारी एक बारी ते मैं भी घोड़े समेत सारा भिज गया सा पुन जानू लग रख पा पारी। ये घोड़ा बड़ा सियाणा महाराज फिर गोडियां तक ही पानी रखिया इन्हें तैरता रहा सच्चे पातशाह। हाँ जी मग निश्चिंत सलिता तर आयो ते मैं फिर निश्चिंत होके आया सिर धुन धुन हजरत पछतायो उधर बादशाह सिर पिटे पछतावे घोड़ा किथे गया। महाराज बादशाह नू पता ना लगे। हाँ जी सुनी शाहो सद खोजी आयो बादशाह ने बड़े दबके मारे किथे मर गए सी तुसी वो घोड़ा लै गया बड़ा कुछ होया सच्चे पातशाह। फिर महाराज तुसी मैनू दूजी वारी भेजता उधरों मैं महाराज उत्थे पहुँचया सा गुरु रामदास जी दे जन्म स्थान धर्मशाला ते जदों मैं उत्थे पहुँचया उत्थे टिंडोरा पिटिया जा रहा ही भी बादशाह दा घोड़ा गवाच गया कोई खोजी खोज दसो। महाराज मैं फिर सिखा नू पुछया की गल है महाराज सिखा नू भी कुछ पता भी मैं भी घोड़ा खड़िया। महाराज वह कहिंदे पता नहीं कि पंगा पै गया बादशाह दा घोड़ा चले गया। महाराज फिर मैं भाई बहोड़े दे घर गया तुहाडे प्यार वाला सिख है उहदे कोलों मैं 3 चोले बनवाए सच्चे पातशाह। मैं रमली वाला नजूमी वाला भेख धारण किया। फिर महाराज मैं किवें हाथ च संगली लै के लोगों संगलियां सुंघ सुंघ के दसा और जदों बाबा विधि चंद सुनाउण सारे सिख खुश होण जी सारे आनंद च होण। फिर महाराज मैं किवें वह बादशाह तक पहुँच कीती बादशाह कहिंदा घोड़ा लभ दे मैं कहा मैनू वह थां विखाओ मैं सुंघ के दसांगा घोड़ा कित्थे चले गया। बादशाह कहिंदा 4 लाख रुपया देंगा। महाराज वह सारी गल होई ते महाराज फिर मैं हौली हौली उन्हां नू कहा रात पाओ पहला दिने ही सारे सारा लाहौर शहर सवा दिता ताले मरवाते चाबियां कोल रख लिया सच्चे पातशाह। फिर मैं बादशाह नू कहा तू इत्थे की करदा तू भी चल सौण वास्ते बादशाह भी सौण वास्ते गया दरोगे नू भी भेज दिता। फिर सच्चे पातशाह मैं घोड़े ते पहला काठी पवाई सी फिर घोड़े ते बैठिया ते महाराज फिर 5 रुपए की देग सुखी सच्चे पातशाह। तुहाडा नाम लिया घोड़े नू गर्म किया ते बादशाह दे खाने च गल पा के आया सारी भी तू गुरु घर दे घोड़े चोरी किते सीगे इस करके तू गुरु घर दे घोड़े चोरी किते सीगे लै अहीं अपने घोड़े लै चलें पहला घोड़ा भी गुरु हरगोबिंद साहब कोल ते दूजा भी उत्थे चला ई ते तीजी गल पहला घोड़ा भी मैं खड़िया ते दूजा भी मैं खड़न लगा ई तीजी गल जे रोकना ही ते रोक लै पर वो ते सारे बजे पए ही रोकना किथे ही। महाराज बड़ियां गालां कढ़े गल ना बने मैं महाराज फिर घोड़े नू टपवाया घोड़ा फिर इंज ही उड्डिया जिवें पंछी उड़दा ते सच्चे पातशाह घोड़ा रावी च गया। मैं भाई रूपे पहुँचया उत्थे पता लगा भी तुसीं राय जोध दे घर आ गए हो उतों मैं महाराज फिर तुहाडे कोल इत्थे आया हाँ।
ਇਹ ਸਾਰੀ ਗੱਲ ਮੁੜ ਪ੍ਰਸੰਗ 'ਚ ਲਿਖੀ ਸੀ ਮੈਂ ਛੇਤੀ ਛੇਤੀ ਦਾਸ ਨੇ ਤੁਹਾਨੂੰ ਸੁਣਾਈ ਹੈ ਦੋਹਰਾ ਅਸ ਪ੍ਰਸੰਗ ਵਿਧੀਏ ਸਕਲ ਕਹਿਓ ਸਹਿਤ ਵਿਸਤਾਰ ਇਹ ਸਾਰਾ ਪ੍ਰਸੰਗ ਬਾਬਾ ਵਿਧੀ ਚੰਦ ਜੀ ਨੇ ਬੜੇ ਵਿਸਥਾਰ ਸਹਿਤ ਦੱਸਿਆ ਕੱਲੀ ਕੱਲੀ ਗੱਲ ਖੋਲ ਕੇ ਦੱਸੀ ਮੈਂ ਸੰਖੇਪ ਵਰਣਨ ਕਰਿਓ ਸੁਣੋ ਕਥਾ ਸੁਖ ਰਾਸ ਭਾਈ ਸੰਤੋਖ ਸਿੰਘ ਜੀ ਕਹਿੰਦੇ ਸਾਧ ਸੰਗਤ ਜੀ ਅਸੀਂ ਤੇ ਸੰਖੇਪ ਜਾ ਹੀ ਦੱਸਿਆ ਤੇ ਭਾਈ ਸੰਤੋਖ ਸਿੰਘ ਜੀ ਨੇ ਤੇ ਕਵਿਤਾ 'ਚ ਦੱਸਿਆ ਤੇ ਦਾਸ ਨੇ ਉਂਝ ਆਪ ਜੀ ਨੂੰ ਬੋਲ ਕੇ ਦੱਸ ਦਿੱਤਾ ਅੱਗੋਂ ਕਥਾ ਸੁਣੋ ਚੌਪਈ ਇਹ ਚਰਿੱਤਰ ਸਭ ਤੁਮ ਹੀ ਕੀ ਬਾਬਾ ਵਿਧੀ ਚੰਦ ਕਹਿੰਦੇ ਮਹਾਰਾਜ ਇਹ ਸਾਰਾ ਚਰਿੱਤਰ ਕੀਤਾ ਕਿੰਨੇ ਹੈ ਤੁਸਾਂ ਹੀ ਕੀਤਾ ਹੈ ਖੇਡ ਵਰਤਾਈ ਕਿੰਨੇ ਹੈ ਆਪ ਜੀ ਨੇ ਹੀ ਵਰਤਾਈ ਹੈ ਦਾਸ ਜਾਨ ਜਸ ਮੋਕੋ ਦੀ ਮੈਨੂੰ ਤਾਂ ਸੇਵਕ ਜਾਣ ਕੇ ਵਡਿਆਈ ਦਿੱਤੀ ਹੈ ਮੇਰੀ ਤਾਂ ਬੱਲੇ ਬੱਲੇ ਹੀ ਕਰਾਈ ਹੈ ਤੁਸੀਂ ਹਾਂਜੀ ਇਮ ਕਹਿ ਬੰਦੇ ਪਦ ਅਰਬਿੰਦ ਇਹ ਕਹਿ ਕੇ ਬਾਬਾ ਵਿਧੀ ਚੰਦ ਜੀ ਨੇ ਹੱਥ ਜੋੜ ਲਏ ਸੁਣਿਓ ਪ੍ਰਸੰਗ ਸਭਾ ਨਰ ਬ੍ਰਿੰਦ ਸਾਰੀਆਂ ਸੰਗਤਾਂ ਨੇ ਕਥਾ ਸੁਣੀ ਜਿਵੇਂ ਤੁਸੀਂ ਇੱਥੇ ਸੁਣ ਰਹੇ ਹੋ ਵਿਦੇਸ਼ਾਂ ਵਿੱਚ ਲੱਖਾਂ ਹੀ ਸੰਗਤਾਂ ਸੁਣ ਰਹੀਆਂ ਜੀ ਉਦੋਂ ਵੀ ਸੁਣੀ ਤੇ ਹੁਣ ਵੀ ਸੁਣ ਰਹੇ ਨੇ ਅਚਰਜ ਭਏ ਸੁਨਤ ਚਤੁਰਾਈ ਤੁਸੀਂ ਸੁਣ ਕੇ ਹੈਰਾਨ ਹੋਏ ਨਾ ਜੀ ਉਦੋਂ ਲੋਕ ਵੀ ਸਾਰੇ ਹੈਰਾਨ ਹੋਏ ਵੀ ਧਾਨੀ ਹੈ ਬਾਬਾ ਵਿਧੀ ਚੰਦ ਜੀ ਗੱਜ ਕੇ ਆਖੋ ਸਾਧ ਸਾਧ ਸਭ ਹੂੰ ਸੁਣਾਈ ਸਾਰਿਆਂ ਨੇ ਬਾਬਾ ਵਿਧੀ ਚੰਦ ਜੀ ਨੂੰ ਸ਼ਾਬਾਸ਼ ਦਿੱਤੀ ਬਾਬਾ ਜੀ ਸ਼ਾਬਾਸ਼ ਸ਼ਾਬਾਸ਼ ਇਹੋ ਕਾਰਜ ਤੁਝ ਹੀ ਤੇ ਹੋਏ ਇਹ ਕਾਰਜ ਤੁਹਾਡੇ ਤੋਂ ਹੀ ਹੋਏਗਾ ਕਰ ਨਾ ਸਕੈ ਜਗ ਮਾਨਵ ਕੋਈ ਹੋਰ ਬੰਦਾ ਨਹੀਂ ਕਰ ਸਕਦਾ ਫਿਰ 10 ਰੁਪਈਏ ਬਾਬਾ ਵਿਧੀ ਚੰਦ ਜੀ ਨੇ ਆਪਣੇ ਕੋਲੋਂ ਲਏ ਪੰਚਾਮ੍ਰਿਤ ਵਿਧੀਏ ਕਰਵਾਇਓ ਤਨਖਾਹ ਲਵਾਈ ਜੀ ਤੇ ਕੜਾ ਪ੍ਰਸ਼ਾਦ ਕਰਵਾਇਆ ਬਾਬਾ ਵਿਧੀ ਚੰਦ ਜੀ ਨੇ ਜੀ ਹਾਂਜੀ ਤਤ ਸ਼ਿਨ ਕਰਬੇ ਸਿੱਖ ਪਠਾਇਓ ਇੱਕ ਸਿੱਖ ਨੂੰ ਭੇਜਿਆ ਵੀ ਕੜਾ ਪ੍ਰਸ਼ਾਦ ਤਿਆਰ ਕਰੋ ਮੈਂ ਮਹਾਰਾਜ ਦੇ ਭੇਟ ਕਰਨੀ ਹੈ ਗਲਤੀ ਕੀਤੀ ਹੈ ਮੈਂ ਸਤਿਗੁਰਾਂ ਦੇ ਘੋੜੇ 'ਤੇ ਬੈਠਾ ਹੈ ਇੱਕ ਵਾਰੀ ਨਹੀਂ ਦੋ ਵਾਰੀ ਬੈਠਾ ਹੈ ਉਹਦੀ ਇਵਜ ਵਿੱਚ ਕੜਾ ਪ੍ਰਸ਼ਾਦ ਦੀ ਦੇਗ ਕਰਾਈ ਮਾਫ਼ੀ ਮੰਗਣ ਵਾਸਤੇ ਸ਼੍ਰੀ ਹਰਗੋਬਿੰਦ ਚੰਦ ਬਖਾਨਾ ਆਖੋ ਸਾਰੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੰਨੇ ਵੱਡੇ ਸਤਿਗੁਰੂ ਭਾਰੀ ਸਤਿਗੁਰੂ ਨਾਮ ਤੇ ਗੱਜ ਕੇ ਲਾਓ ਨਾ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮਹਾਰਾਜ ਜਦੋਂ ਸਿੱਖ 10 ਰੁਪਏ ਦੀ ਕੜਾ ਪ੍ਰਸ਼ਾਦ ਕਰਾਉਣ ਲਈ ਗਿਆ ਨਾ ਉਦੋਂ ਤੇ 10 ਦਾ ਵੀ ਬਹੁਤ ਬਣ ਜਾਂਦਾ ਹੋਏਗਾ ਜੀ ਤੇ ਮਹਾਰਾਜ ਸੱਚੇ ਪਾਤਸ਼ਾਹ ਉਹਨੂੰ ਕਹਿਣ ਲੱਗੇ 1000 ਕੋ ਹਮਨੇ ਮਾਨਾ ਮਹਾਰਾਜ ਕਹਿੰਦੇ 1000 ਰੁਪਈਏ ਦਾ ਕੜਾ ਪ੍ਰਸ਼ਾਦ ਅਸੀਂ ਵੀ ਕਰਾਉਣਾ ਕਹਿਣ ਲੱਗੇ ਤੇ ਗੁਰੂ ਤੇ ਫਿਰ ਗੁਰੂ ਹੀ ਹੈ ਨਾ ਜੀ ਗੁਰੂ ਨੇ ਤੇ ਫਿਰ ਵੱਧ ਹੀ ਕਰਾਉਣਾ ਜੀ ਮਹਾਰਾਜ ਕਹਿੰਦੇ 1000 ਰੁਪਏ ਦਾ ਕੜਾ ਪ੍ਰਸ਼ਾਦ ਅਸੀਂ ਵੀ ਕਰਾਉਣਾ ਹੈ ਅਬ ਹੀ ਲਿਆਵੋ ਸਭ ਕਰਵਾਏ ਹੁਣੇ ਹੀ ਵਸਤਾਂ ਲੈ ਕੇ ਆਓ ਘਿਓ ਬਹੁਤ ਚਾਹੀਦਾ ਜੀ ਉਹ ਤਾਂ ਕਈ ਕੁਇੰਟਲਾਂ ਦੇ ਹਿਸਾਬ ਨਾਲ ਕੜਾ ਪ੍ਰਸ਼ਾਦ ਬਣ ਗਿਆ ਹੋਏਗਾ ਜੀ ਮਹਾਰਾਜ ਕਹਿੰਦੇ ਹੁਣੇ ਹੀ ਵਸਤੂਆਂ ਲੈ ਕੇ ਆਓ ਸਾਰੀਆਂ ਸੁਨਤ ਕਰਤ ਭੇ ਨਰ ਸਮੁਦਾਏ ਤੇ ਕੜਾ ਪ੍ਰਸ਼ਾਦ ਤਿਆਰ ਕਰੋ ਸਿੱਖਾਂ ਨੇ ਚੁੱਲ੍ਹਾ ਸੁੱਚਾ ਕੀਤਾ ਫਿਰ ਸਾਧ ਸੰਗਤ ਦੀ ਲੱਕੜਾਂ ਬਾਲੀਆਂ ਚੁੱਲ੍ਹਾ ਬਾਲਿਆ ਫਿਰ ਵੱਡੇ ਕੜਾਹੇ ਰੱਖੇ ਫਿਰ ਦੇਗਾਂ ਤਿਆਰ ਹੋਈਆਂ ਕੜਾ ਪ੍ਰਸ਼ਾਦ ਦੀਆਂ ਸੁਣ ਸੁਣ ਕਰ ਪੁਰ ਗ੍ਰਾਮ ਜੋ ਨੇਰੇ ਤੇ ਮਹਾਰਾਜ ਕਹਿਣ ਲੱਗੇ ਲਾਗੇ ਲਾਗੇ ਪਿੰਡਾਂ ਦੇ ਲੋਕਾਂ ਨੂੰ ਇਕੱਠੀਆਂ ਕਰ ਲਓ ਹਾਂਜੀ ਲੇਨ ਹੇਤ ਚੱਲ ਆਏ ਕਨੇਰੇ ਉਹਨਾਂ ਨੂੰ ਕਹੋ ਭਾਂਡੇ ਲੈ ਆਓ ਸਾਰੇ ਗੱਜ ਕੇ ਆਖੋ ਭਾਂਡੇ ਭਰ ਦੇਣੇ ਕੜਾ ਪ੍ਰਸ਼ਾਦ ਨਾਲ ਮਹਾਰਾਜ ਕਹਿਣ ਲੱਗੇ ਖੁੱਲ੍ਹਾ ਕੜਾ ਪ੍ਰਸ਼ਾਦ ਮਹਾਰਾਜ ਕਹਿੰਦੇ ਬਣਾਉਣਾ ਸਭ ਲੋਕ ਕੜਾ ਪ੍ਰਸ਼ਾਦ ਲੈਣ ਵਾਸਤੇ ਪਹੁੰਚੇ ਹੁਕਮ ਦਿਓ ਦੁੰਦਭ ਬਜਵਾਏ ਇਸ ਤਰ੍ਹਾਂ ਨਹੀਂ ਫਿਰ ਮਹਾਰਾਜ ਕਹਿੰਦੇ ਨਗਰ ਦੇ ਵਿੱਚ ਜਾਓ ਨਗਾਰਾ ਫੇਰੋ ਨਗਾਰਾ ਵੱਜਦਾ ਸੀ ਲੋਕ ਇਕੱਠੇ ਹੁੰਦੇ ਸੀਗੇ ਉਹ ਫਿਰ ਨਗਾਰ 'ਚ ਹੀ ਕਹਿੰਦਾ ਸੀ ਭਾਈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੋਵੇਂ ਘੋੜੇ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਗਏ ਆ ਉਹਦੀ ਖੁਸ਼ੀ ਦੇ ਵਿੱਚ ਸਤਿਗੁਰੂ ਜੀ ਨੇ ਕੜਾ ਪ੍ਰਸ਼ਾਦ ਬਣਾਇਆ ਸਾਰੀਆਂ ਸੰਗਤਾਂ ਲੈਣ ਵਾਸਤੇ ਪਹੁੰਚੋ ਉਤਸਵ ਅਧਿਕ ਭਇਓ ਨਰ ਆਏ ਉਹ ਫਿਰ ਲੋਕ ਖੁਸ਼ੀ ਬੜੇ ਹੋਏ ਜੀ ਕੜਾ ਪ੍ਰਸ਼ਾਦ ਉਦੋਂ ਵੀ ਬੜਾ ਦੁਰਲੱਭ ਸੀਗਾ ਜੀ ਹਾਂਜੀ ਤੇ ਸਾਰੇ ਫਿਰ ਬੜੀ ਚਾਈ ਚਾਈ ਉੱਥੇ ਪਹੁੰਚੇ ਕਈ ਹਜ਼ਾਰਨ ਕੀ ਹੋਏ ਭੀੜ ਉਦੋਂ ਤਾਂ ਫਿਰ ਹਜ਼ਾਰਾਂ ਦੀ ਭੀੜ ਹੋ ਗਈ ਸੀ ਉੱਥੇ ਜੀ
ਦਰਸੈ ਸ਼੍ਰੀ ਸੋਢੀ ਕੁਲ ਬੀਰ, ਸੋਢੀ ਕੁਲ ਦੇ ਸਿਰਮੌਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਿੱਖ ਆ ਕੇ ਦਰਸ਼ਨ ਕਰਦੇ। ਕੇਤਿਕ ਕੌਤਕ ਕਰਨੇ ਹਾਰੇ, ਰਚੈ ਤਮਾਸ਼ਾ ਵਿਵਿਧ ਪ੍ਰਕਾਰੇ, ਮਹਾਰਾਜ ਕੌਤਕ ਹੀ ਕਰਦੇ ਆ, ਕਿਸੇ ਨਾ ਕਿਸੇ ਬਹਾਨੇ ਦੇ ਨਾਲ ਕੌਤਕ ਕਰਦੇ ਆ। ਸੋ ਜਿੱਥੋਂ ਤੱਕ ਸੰਗਤ ਜੀ ਗੱਲ ਜਾਂਦੀ ਸੀ, ਨਾਲ ਹੀ ਬਾਬਾ ਬਿਧੀ ਚੰਦ ਜੀ ਦੀ ਗੱਲ ਚੱਲਦੀ ਸੀ। ਘੋੜੇ ਆਏ ਆ, ਘੋੜੇ ਆਉਣ ਦੀ ਖੁਸ਼ੀ 'ਚ ਮਹਾਰਾਜ ਨੇ ਕੜਾ ਪ੍ਰਸ਼ਾਦ ਕਰਾਇਆ ਜੀ, ਅਤੇ ਵਿਦੇਸ਼ਾਂ ਵਿੱਚ ਸੰਗਤਾਂ ਕਥਾ ਸੁਣ ਰਹੀਆਂ। ਭਾਈ ਸਾਰਿਆਂ ਨੂੰ ਬੇਨਤੀ ਹੈ, ਜਦੋਂ ਤੁਸੀਂ ਇਹ ਕਥਾ ਆਹ ਵਾਲਾ ਪ੍ਰਸੰਗ ਸੁਣੋ, ਅਤੇ ਕੜਾ ਪ੍ਰਸ਼ਾਦ ਬਣਾ ਕੇ, ਬਾਣੀ ਪੜ੍ਹ ਕੇ, ਅਰਦਾਸ ਕਰਕੇ, ਭੋਗ ਲਵਾ ਕੇ ਤੁਸੀਂ ਵੀ ਛਕੋ। ਪਿਛਲੀ ਵਾਰੀ ਵੀ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੇ ਛਕਿਆ ਸੀਗਾ, ਅੱਜ ਇੱਥੇ ਵੀ ਮਹਾਰਾਜ ਦੀ ਮਿਹਰ ਨਾਲ ਖੁੱਲ੍ਹਾ ਕੜਾ ਪ੍ਰਸ਼ਾਦ ਬਣਾਇਆ, ਅਤੇ ਇੱਥੋਂ ਦੀਆਂ ਸੰਗਤਾਂ ਦੀ ਸੇਵਾ ਵੀ ਪਈ ਹੈ। ਅਤੇ ਭਾਈ ਅਵਤਾਰ ਸਿੰਘ ਜੀ ਮੱਲੀ, ਉਹਨਾਂ ਦੇ ਪਰਿਵਾਰ ਵੱਲੋਂ, UK ਰਹਿੰਦੇ ਆ, ਇੰਗਲੈਂਡ ਰਹਿੰਦੇ ਆ, ਉਹਨਾਂ ਦੇ ਪਰਿਵਾਰ ਵੱਲੋਂ ਵੀ ਖੁੱਲ੍ਹੀ ਕੜਾ ਪ੍ਰਸ਼ਾਦ ਦੀ ਦੇਗ ਬਣੀ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਬੜੀਆਂ ਸੰਗਤਾਂ ਪਹੁੰਚੀਆਂ। ਹਾਂਜੀ, ਪੰਚਾਮ੍ਰਿਤ ਆਇਓ ਸਮੁਦਾਏ, ਉਧਰੋਂ ਕੜਾ ਪ੍ਰਸ਼ਾਦ ਤਿਆਰ ਹੋ ਕੇ ਆ ਗਿਆ ਜੀ। ਹਾਂਜੀ, ਪੰਕਤ ਕਰ ਕਰ ਦਿਓ ਬਿਠਾਏ, ਪੰਗਤਾਂ ਦੇ ਵਿੱਚ ਸਾਰਿਆਂ ਨੂੰ ਬਿਠਾਇਆ। ਦੂਰ ਦੂਰ ਲਾਗੀ ਗਨ ਪੰਤੀ, ਦੂਰ ਦੂਰ ਤੱਕ ਲੈਣਾ ਲੱਗ ਗਈਆਂ, ਹਜ਼ਾਰਾਂ ਬੰਦੇ ਇਕੱਠੇ ਹੋ ਗਏ ਸੀਗੇ ਜੀ। ਗੁਰ ਪ੍ਰਤਾਪ ਬੈਠੇ ਚਿੱਤ ਸ਼ਾਂਤ, ਸਭ ਸ਼ਾਂਤੀ ਦੇ ਨਾਲ ਬੈਠੇ ਹਨ। ਬਹੁ ਵਰਤਾਵੇ ਤਬੈ ਲਗਾਏ, ਮਹਾਰਾਜ ਨੇ ਫਿਰ ਬਹੁਤੇ ਹੀ ਵਰਤਾਵੇ ਲਾਏ। ਦਿਓ ਇਤੋ ਜਹ ਅਚ ਤ੍ਰਿਪਤਾਏ, ਮਹਾਰਾਜ ਕਹਿੰਦੇ ਉਹਨਾਂ ਦੇਣਾ ਜਿੰਨਾ ਕੋਈ ਮੰਗੇ, ਰਜਾ ਦੇ ਉਹ ਕਿਹੜਾ ਪ੍ਰਸ਼ਾਦ ਨਾਲ ਸਭਨਾ ਨੂੰ। ਚਾਰ ਘਟੀ ਲੱਗ ਇਤਕ ਵਰਤਾਇਓ, ਚਾਰ ਘੜੀਆਂ ਇੱਕ ਪੈਰ ਲਗਭਗ ਸਵਾ ਤਿੰਨ ਘੰਟੇ ਕੜਾ ਪ੍ਰਸ਼ਾਦ ਹੀ ਵਰਤਦਾ ਰਿਹਾ, ਇੰਨਾ ਲੰਮਾ ਇੰਨਾ ਖੁੱਲ੍ਹਾ ਕੜਾ ਪ੍ਰਸ਼ਾਦ ਬਣਾਇਆ ਜੀ। ਹੁਣ ਵੀ ਜੇ ਕਿਤੇ ਸਭ ਤੋਂ ਵੱਧ ਇੱਕ ਦਿਨ 'ਚ ਕੜਾ ਪ੍ਰਸ਼ਾਦ ਲੱਗਦਾ ਤਾਂ ਕਿੱਥੇ ਲੱਗਦਾ ਭਲਾ? ਹਰਿਮੰਦਰ ਸਾਹਿਬ ਲੱਗਦਾ ਜੀ। ਹਾਂਜੀ, ਤਿੰਨ ਪਹਿਰੇ ਤੋਂ ਹੀ ਕੜਾ ਪ੍ਰਸ਼ਾਦ ਸ਼ੁਰੂ ਹੋ ਜਾਂਦਾ ਜੀ ਵਰਤਣਾ, ਅਤੇ ਲਾਈਨ 'ਚ ਲੱਗ ਕੇ ਭੋਗ ਲਵਾਉਣਾ ਪੈਂਦਾ ਜੀ, ਕਈ ਵਾਰ ਉਡੀਕਣਾ ਪੈਂਦਾ ਜੀ ਕਈ ਵਾਰੀ ਜੀ, ਅਤੇ ਲੈਣ ਵਾਸਤੇ ਵੀ ਲਾਈਨ 'ਚ ਲੱਗਣਾ ਪੈਂਦਾ ਜੀ। ਮਤਲਬ ਅਰਦਾਸ ਜਾਂ ਹੁਕਮਨਾਮੇ ਦੇ ਵਿੱਚ ਕੜਾ ਪ੍ਰਸ਼ਾਦ ਰੁਕਦਾ ਜੀ, ਨਹੀਂ ਤਾਂ ਸਾਰੀ ਦਿਹਾੜੀ ਵਰਤੀ ਜਾਂਦਾ ਜੀ, ਸਾਰੀ ਦਿਹਾੜੀ ਵਰਤੀ ਜਾਂਦਾ ਜੀ। ਲੇ ਜਿਨ ਅਚਿਓ ਰਹਿਓ ਤ੍ਰਿਪਤਾਏ, ਜਿਨ੍ਹਾਂ ਜਿਨ੍ਹਾਂ ਲੈ ਕੇ ਛਕਿਆ, ਭੁੱਖੇ ਭੁੱਖ ਜਿਨ੍ਹਾਂ ਜਿਨ੍ਹਾਂ ਨੂੰ ਲੱਗੀ ਹੈ, ਰੱਜ ਗਏ ਜੀ ਸਾਰੇ ਜੀ, ਆਨੰਦ ਬਣ ਗਏ ਜੀ, ਕੜਾ ਪ੍ਰਸ਼ਾਦ ਛਕਿਆ ਭਾਈ ਖੁੱਲ੍ਹਾ। ਹਾਂਜੀ, ਮਿਲੇ ਹਜ਼ਾਰਨ ਕੇ ਸਮੁਦਾਏ, ਨਹਿ ਨਿਖੁੱਟਿਓ ਸਗਰੋ ਤ੍ਰਿਪਤਾਏ, ਕੋਈ ਵੀ ਭੁੱਖਾ ਨਹੀਂ ਰਿਹਾ ਅਤੇ ਸਭ ਰੱਜ ਗਏ। ਲੀਨ ਤੇ ਹਾਵਲ ਸਦਨ ਸਿਧਾਏ, ਗੁਰ ਜਸ ਪੁਰ ਪੁਰ ਘਰ ਘਰ ਛਾਏ, ਤੇ ਕੜਾ ਪ੍ਰਸ਼ਾਦ ਲੈ ਕੇ ਫਿਰ ਆਪਣੇ ਘਰਾਂ ਨੂੰ ਗਏ ਜੀ। ਅਤੇ ਗੁਰੂ ਜੀ ਦਾ ਜਸ ਪੁਰਾਂ ਪੁਰਾਂ ਵਿੱਚ, ਪਿੰਡਾਂ ਪਿੰਡਾਂ ਵਿੱਚ ਛਾ ਗਿਆ, ਅਤੇ ਕੜਾ ਪ੍ਰਸ਼ਾਦ ਤੁਸੀਂ ਵੀ ਖੁੱਲ੍ਹੇ ਗੱਫੇ ਲਓ ਅਤੇ ਆਪਣੇ ਪਰਿਵਾਰ ਨੂੰ ਵੀ ਛਕਾਇਓ, ਅਤੇ ਛਕ ਕੇ ਕਿਹੋ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਬਾਬਾ ਬਿਧੀ ਚੰਦ ਜੀ। ਹਾਂਜੀ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ। ਮਹਾਰਾਜ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫ਼ੀ, ਹੁਣ ਅਰਦਾਸ ਹੋਏਗੀ। ਹਾਂਜੀ, ਅਰਦਾਸ 'ਚ ਸ਼ਾਮਿਲ ਹੋਇਓ ਸਾਰੇ, ਅਤੇ ਫਿਰ ਹੁਕਮਨਾਮਾ, ਅਤੇ ਫਿਰ ਕੜਾ ਪ੍ਰਸ਼ਾਦ ਦੀ ਦੇਗ ਬਾਹਰ ਵਰਤੇਗੀ। ਭਾਈ ਰਣਧੀਰ ਸਿੰਘ ਜੀ ਹੋਣਾਂ ਨੂੰ ਬੇਨਤੀ ਵੀ ਇੰਨੀ ਤੁਸੀਂ ਕਥਾ ਸੁਣੀ ਹੈ, ਅਤੇ 2 ਕੁ ਮਿੰਟ ਲੱਗਣੇ ਆ ਸਾਰੇ, ਅਤੇ ਉਸ ਸਮੇਂ ਬੈਠੇ ਰਹੋ, ਅਤੇ ਫਿਰ ਅਰਦਾਸ ਵਿੱਚ ਸਾਰੇ ਹਾਜ਼ਰੀ ਲਵਾਈਏ ਕਥਾ ਵਿੱਚ। ਮਹਾਰਾਜ ਦੇ ਦੋਵੇਂ ਘੋੜੇ ਆਏ ਆ ਜੀ, ਅਤੇ ਮਹਾਰਾਜ ਖੁਸ਼ੀਆਂ ਵਰਤਾਉਣ ਸਾਰਿਆਂ ਨੂੰ, ਭੁੱਲਾਂ ਦੀ ਮਾਫ਼ੀ। ਸਲੋਕ ਪਵਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ, ਸਗਲ ਜਗ ਚੰਗਿਆਈਆ ਪੂਰੇ।